हेलो जी। शैली तू एक बारी सोच लेंदी जे मैं तो चूड़ियां दोबारा ना बनवा हुई फिर ना पुत ऐ ना कह क्यों नहीं बनवा होनी है आपा जरूर दोबारा बनवावांगे नाले पुत सारे समय इको जे नहीं हुंदे जे हुण माड़ा समा आया तो चंगा समा भी आऊ आपा दो चूड़ियां दी बजाय ना फिर इहनू चार चूड़ियां बनवा दांगे। हाँ जी मम्मी सही कह रहे ने तुसी ना इन्हां नू बेच के अपना पहला काम चलाओ। थोड़ियां ना दोनों दियां गल्लां सही ने पर मैनू एक गल दा जवाब दिओ मम्मी जदों कल नू शैली दे पेक्यां नू पता चलिया भी आपां शैली दियां चूड़ियां बेचतियां फिर ओह की कहणगे। लै आ किहो जिहियां गल्लां करी जांदे हो ओह वैसे भी ना चूड़ियां उन्हां ने मैनू दित्तियां ने फिर चाहे उन्हां नू मैं रखां चाहे बेचां। पुत तैनू तो ना शैली का शुक्र गुजार होना चाहिए क्योंकि वह अपने नाल खड़ी है नाले तैनू पता ही है औखे समय च कौन खड़ता। राज पुत मैं तो सारे तो मदद मंगी सी पर किसी ने ना हथ नहीं धराया फिर ना पुत मैं तेरी भैन नू भी फोन लाया वो तैनू पता की कहती है। हाँ धीए। हाँ जी मम्मी की हाल ने। हाल तो तू पुछी ना पैसे कन्नियां ना बहुत ही तंग होए पए आ जदों रुपये भी खर्चना होवे ना तो बहुत ही सोचना पैंदा। अच्छा जी फिर तो बाला औखा हो गया। एक गल कहां आ जिदने दी भाभी व्याह के आई है ना घर च भोरा बरकत नहीं। ना पुत तू भाभी नू क्यों बोलदी आ ओ भाभी तो तेरी बहुत सियाणी आ। ना जे इन्नी सियाणी आ तां भाभी नू कह दिंदे आपदे पेक्यां तों लियाउंदी पैसे थोड़ा औखा टाइम तां निकल जांदा। पुत आ तू किहो जिहियां गल्लां कर रही है। मम्मी मैं ना कुछ गलत नहीं कह रही जे कल नू मैनू पैसिआं दी लोड़ पै गई तां मैं भी तां वीरे तों ही मंगूंगी नाले औखे टाइम जे आपदे ही ना काम आए तां फिर कौन काम आऊगा मैं तां फिर थोड़ी आपदी कुड़ी आ। पुत मैं तां सोच भी नहीं सकदी भी तेरी एहो जी सोच होगी। मम्मी तुसी ना मेरी सोच नू छड्डो नाले मेरा मुकाबला नहीं कोई कर सकदा। ओ मम्मी तुसी मैनू आए दसो भी फोन तुसी मैनू आपदे दुखड़े सुनाउण नू कीता या कोई काम भी आ। पुत मैं तैनू दुखड़े नहीं सुना रही सी मैं तो तेरे नाल गल करके ना आपदा दिल हौला कर रही सी। मम्मी गुस्से ना होवो। ना पुत गुस्से नहीं हुंदी मैं हुण मैं सिद्धी मेन मुद्दे ते आउनी आ तू ही कहा सी ना भी आप दे काम आउंदे ने। हां जी कहा मैंने। फिर तो ऐ कर तू ना सानू पैसिआं दा इंतजाम करके दे दे जदों तेरे भरा दा काम सैट हो गया ना फिर असीं तैनूं दे जांगे। मम्मी जी पहली गल तां ए भी जिन्ने पैसे तुसीं मंगिआ ना उन्ने पैसे नहीं साढ़े कोले हैगे ते रही गल आपदियां दी तां आपदियां दे विच मैं कल्ली नहीं आउंदी भाभी दे पेके भी आउंदे ने उन्हां नूं कह दो। बस पुत ओ मैं तां तैनूं छोटा जिहा सवाल पाया सी तूं तां मैनूं उहदे च ही आपदे रंग दिखाते नाले तूं आपदियां दी की गल करदी आ तूं तां घर दी धी हो के नहीं मेरा साथ दे रही। ओ नहीं दिंदी तां नहीं दिंदी जदों मेरे कोल वाधू पैसे है ही नहीं मैं कित्थों दे दां। ठीक है धीए हुण ना तू इह गल याद रखी तैनू भी साडे ताईं कदे लोड़ पै सकदी है। ना मम्मी ना लोड़ मैनू पई आ ते ना ही लोड़ मैनू पवे तुसीं भी इक गल याद रखियो मेरे कोल नहीं कोई पैसा हैगा। फोन कटता ओ मेरे ते भी कोई असर नहीं मैं भी तां आपदा घर देखणा। ਭੈਣ ਦੀ ਸੋਚ ਇਹ ਹੋਊਗੀ ਮੈਂ ਤਾਂ ਸੋਚ ਵੀ ਨਹੀਂ ਸਕਦਾ ਸੀ। ਹੋਰ ਕੀ ਪੁੱਤ ਮੈਨੂੰ ਨਾ ਜਿਹੜੀ ਗੱਲ ਦਾ ਸਭ ਤੋਂ ਵੱਧ ਗੁੱਸਾ ਆਇਆ ਵਾ ਉਹ ਇਹ ਸੀ ਵੀ ਉਹ ਛੇਲੀ ਨੂੰ ਬੋਲੀ ਆ। ਛੱਡੋ ਮੰਮੀ ਗੁੱਸੇ ਨਾ ਹੋਵੋ ਉਹ ਹਰ ਘਰ 'ਚ ਛੋਟੀਆਂ ਮੋਟੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ ਨਾਲੇ ਦੀਦੀ ਤੋਂ ਪੈਸੇ ਮੰਗਣਾ ਨਾ ਬਿਲਕੁਲ ਗਲਤ ਸੀ ਕਿਉਂਕਿ ਕੁੜੀਆਂ ਨੂੰ ਦਈਦਾ ਹੁੰਦਾ ਲਈਦਾ ਨਹੀਂ। ਵਾਹ ਛੇਲੀ ਨਹੀਂ ਸਦਕੇ ਜਾਵਾਂ ਮੈਂ ਤੇਰੀ ਸੋਚ ਤੋਂ ਉਹ ਤੇਰੇ ਵਰਗੀ ਸੋਚ ਤਾਂ ਸਭ ਦੀ ਹੋਵੇ।
मम्मी तुसी भी ना, तुसी मैनू आए दसो थोड़े लिए चाह बना के लिया मा? नहीं शैली, मैं तो नहीं चाह पीनी, नाले ना पहला मैं आ वाला काम कर आवां, किते सुनियारा ना चलिया जावे। जी ठीक आ। चंगा मम्मी, मैं फिर आया जाके। पुत चूड़िया नू ना तू ध्यान ना लेके जाई, जे तू कहे तो मैं नाल चला। की गल मम्मी, थोनू मेरे ते यकीन नहीं, बस तुसी फिकर ना करो, मैं गया ते आया। चल पुत मैं तेरे नाल ना काम करवावा। नहीं मम्मी, काम तो मैं आपे कर लूंगी, तुसी ते ना बस टेंशन फ्री होके बैठो ते रब नू ना यही प्रार्थना करो भी इस बारे जेड़े भी काम नू हाथ पाउन ना ओ वधिया चल पे। मैं क्या पुत, तू फिकर ना कर, इस बार नहीं इनू घाटा पैंदा। चलो ठीक है मम्मी, मैं आई काम नबेड़ के। सच तुसी ऐ तो दसो, तुसी तो पियोगे चाह? नहीं पुत, मैं भी नहीं पींदी, मेरे तो आप तजाब बनता। चलो ठीक है मम्मी, मैं आई काम करके। इस तो पहला भी बीरा राज नू बोले ना भी उन्हें चूड़ियां बेचतियां, मैं आए कर दिया, मैं ही वीरे नू फोन करके दस दिनी हाँ। हैलो वीर जी, सत श्री अकाल। सत श्री अकाल भैने, होर की हाल है? वीरे सब वधिया। वीरे मैं ना थोड़े नाल एक गल करनी आ। हाँ हाँ बोल भैने। वीरे जेड़ियां तुसी मैनू सोने दी चूड़ियां पाईयां सी ना? हाँ पाईयां सी चूड़ियां, की गल खराब हो गईयां जां होड़ियां निकल गईयां? वीरे ओना नू कुछ नहीं होया, पर थोनू पता इन्हां नू ना काम दे विच बहुत नुकसान हो गया, तां करके ना मैं इन्हां नू आपदियां उह सोने दी चूड़ियां देतियां भी इह वेच के ना अपना कोई नवा काम चला लैणगे। ओ तेरा दिमाग खराब हो गया भैणे, तू क्यों सोने दी चूड़ियां आपदियां राज नू दित्तियां? ओए उहदा काम तो पहले दिन तो सैट नहीं, हुण सवाह होणा। पर वीरे जेड़ा भी इन्होंने हुण काम सोचिया ना, सानू पूरी उम्मीद आ भी उह जरूर चलूगा, और नाले चूड़ियां दा की आ, इह तां दुबारा फिर बन जाणगियां। ओ भैणे इह तां कहण दीआं गल्लां ने, उह अज इहने तेरे तों चूड़ियां कढवाईआं ने, कल नू होर गहिणे कढवा के वेच आऊगा। ਉਹ ਐ ਨਹੀਂ ਕੰਮ ਸੈੱਟ ਆਉਂਦੇ ਜਿੱਦਾਂ ਤੁਸੀਂ ਕਹਿੰਦੇ ਹੋ, ਨਾਲੇ ਖਬਰਦਾਰ ਅੱਜ ਤੋਂ ਬਾਅਦ ਇਹਨੂੰ ਕੋਈ ਆਪਦਾ ਗਹਿਣਾ ਦਿੱਤਾ। ਪਰ ਵੀਰੇ ਉਹ ਮੇਰੀ ਹੈ ਭੈਣੇ, ਤੂੰ ਆਪ ਸੋਚ, ਰਾਜ ਨੇ ਇੰਨੇ ਕੰਮ ਸੈੱਟ ਕੀਤੇ, ਕੋਈ ਕੰਮ ਸੈੱਟ ਹੋਇਆ ਉਹ ਕੰਮ ਸੈੱਟ ਕਰਨ ਵਾਸਤੇ ਨਾ 6 ਮਹੀਨੇ ਕਿ ਸਾਲ ਲੱਗਦੇ ਨੇ, ਪਰ ਇਹ ਕਾਕਾ ਜੀ 'ਚ ਸਬਰ ਹੀ ਨਹੀਂ ਹੈਗਾ, ਮਿੰਟ ਲਾਉਂਦੇ ਨੇ ਕੰਮ ਬਦਲਣ ਨੂੰ। ਵੀਰੇ ਇਸ ਵਾਰ ਨਾ ਇਹ ਜ਼ਰੂਰ ਪੱਕਾ ਟਿੱਕੇ ਕੰਮ ਕਰਨਗੇ। ਉਹ ਭੈਣੇ ਤੂੰ ਜੋ ਮਰਜ਼ੀ ਕਹਿ ਲੈ, ਉਹ ਮੈਨੂੰ ਰਾਤ 'ਤੇ ਯਕੀਨ ਨਹੀਂ ਹੈਗਾ, ਨਾਲੇ ਤੂੰ ਨਾ ਫੋਨ ਕੱਟ, ਮੈਂ ਹੁਣੇ ਰਾਤ ਨਾਲ ਗੱਲ ਕਰਦਾ। ਨਹੀਂ ਵੀਰੇ ਤੁਸੀਂ ਕੋਈ ਗੱਲ ਨਹੀਂ ਕਰਨੀ, ਉਹ ਤਾਂ ਪਹਿਲਾਂ ਹੀ ਡਰਦੇ ਸੀ ਵੀ ਜੇ ਤੁਹਾਨੂੰ ਪਤਾ ਲੱਗ ਗਿਆ ਨਾ ਤੁਸੀਂ ਉਹਨਾਂ ਨੂੰ ਬੋਲੋਗੇ, ਨਾਲੇ ਨਾ ਚੂੜੀਆਂ ਮੈਂ ਆਪਣੀ ਮਰਜ਼ੀ ਨਾਲ ਇਹਨਾਂ ਨੂੰ ਦਿੱਤੀਆਂ ਨੇ, ਫਿਰ ਇਹਦੇ ਵਿੱਚ ਤੁਹਾਨੂੰ ਤਾਂ ਕੋਈ ਪ੍ਰੋਬਲਮ ਹੋਣੀ ਹੀ ਨਹੀਂ ਚਾਹੀਦੀ। ਉਹ ਭੈਣੇ ਮੈਂ ਸਮਝ ਗਿਆ ਤੇਰੀ ਗੱਲ, ਤੂੰ ਮੈਨੂੰ ਤਾਂ ਫੋਨ ਕੀਤਾ ਕਿ ਮੈਂ ਰਾਜ ਨੂੰ ਫੋਨ ਨਾ ਕਰਾਂ, ਪਰ ਭੈਣੇ ਇੱਕ ਗੱਲ ਯਾਦ ਰੱਖੀ, ਤੂੰ ਆਪਣੇ ਪੈਰ ਹੀ ਆਪ ਘੁਲਾੜਾ ਮਾਰਦੀ ਹੈ। ਨਹੀਂ ਵੀਰੇ ਇਸ ਵਾਰ ਮੈਨੂੰ ਇਹਨਾਂ 'ਤੇ ਪੱਕਾ ਯਕੀਨ ਆ, ਇਹ ਤੁਹਾਨੂੰ ਨਾ ਜ਼ਰੂਰ ਕਾਮਯਾਬ ਹੋ ਕੇ ਦਿਖਾਉਣਗੇ। ਕੋਈ ਨਾ ਭੈਣੇ ਦੇਖ ਲੈਂਦੇ ਹਾਂ, ਪਰ ਮੇਰੀ ਇੱਕ ਗੱਲ ਯਾਦ ਰੱਖੀ, ਅੱਜ ਤੋਂ ਬਾਅਦ ਤੂੰ ਮੇਰੇ ਤੋਂ ਬਿਨਾਂ ਪੁੱਛੇ ਆਪਦਾ ਕੋਈ ਗਹਿਣਾ ਨਹੀਂ ਦੇਣਾ। ਠੀਕ ਆ ਵੀਰੇ, ਪਰ ਤੁਸੀਂ ਵੀ ਨਾ ਮੇਰੇ ਨਾਲ ਵਾਅਦਾ ਕਰੋ ਵੀ ਤੁਸੀਂ ਨਾ ਰਾਜ ਨੂੰ ਕੋਈ ਸਵਾਲ ਨਹੀਂ ਕਰੋਗੇ। ਠੀਕ ਹੈ ਛੋਟੀਏ ਭੈਣੇ, ਜਿੱਦਾਂ ਤੂੰ ਕਵੇਂ। ਚੰਗਾ ਵੀਰੇ ਮੈਂ ਨਾ ਤੁਹਾਡੇ ਨਾਲ ਫੇਰ ਗੱਲ ਕਰਦੀ ਹਾਂ। ਭੈਣੇ ਰੱਬ ਕਰੇ ਇਸ ਵਾਰ ਰਾਤ ਦਾ ਕੰਮ ਚੱਲ ਪਵੇ, ਪਰ ਜੇ ਨਾ ਚੱਲਿਆ ਫੇਰ। ਰਾਜ ਤੁਸੀਂ? ਉਹ ਆ ਫੜ ਆਪਦੀਆਂ ਚੂੜੀਆਂ, ਇਹਨਾਂ ਨੂੰ ਵੇਚ ਕੇ ਤਾਂ ਪੈਸੇ ਹੀ ਨਹੀਂ ਪੂਰੇ ਹੋ ਰਹੇ। ਕੀ ਮਤਲਬ? ਜਿੰਨੇ ਪੈਸੇ ਮੈਨੂੰ ਚਾਹੀਦੇ ਨੇ ਇਹਨਾਂ ਨੂੰ ਵੇਚ ਕੇ ਤਾਂ ਮੈਨੂੰ ਅੱਧੇ ਪੈਸੇ ਵੀ ਨਹੀਂ ਮਿਲ ਰਹੇ। ਫੇਰ ਜੀ ਹੁਣ? ਫੇਰ ਕੀ ਹੁਣ, ਚੱਲ ਤੂੰ ਆਏ ਕਰ, ਹੁਣ ਨਾ ਤੂੰ ਮੈਨੂੰ ਆਪਦੇ ਕੰਨਾਂ ਵਾਲੇ ਕਾਂਟੇ ਵੀ ਦੇ ਦੇ। ਚੱਲ ਤੂੰ ਆਏ ਕਰ, ਹੁਣ ਨਾ ਤੂੰ ਮੈਨੂੰ ਆਪਦੇ ਕੰਨਾਂ ਵਾਲੇ ਕਾਂਟੇ ਵੀ ਦੇ। ਉਹ ਆਏ ਕੀ ਦੇਖਦੀ ਹੈ, ਕੀ ਗੱਲ, ਤੈਨੂੰ ਮੇਰੇ 'ਤੇ ਯਕੀਨ ਨਹੀਂ,
ਉਹ ਜਦੋਂ ਮੇਰਾ ਕੰਮ ਚੱਲ ਪਿਆ ਮੈਂ ਤੈਨੂੰ ਨਵੇਂ ਬਣਵਾ ਕੇ ਦੇ ਦੂੰ। ਨਹੀਂ ਨਹੀਂ ਇਹੋ ਜਿਹੀ ਤਾਂ ਨਹੀਂ ਕੋਈ ਗੱਲ, ਤੁਸੀਂ ਰੁਕੋ ਮੈਂ ਹੁਣੇ ਲੈ ਕੇ ਆਈ। ਲਿਆ ਲਿਆ ਜਲਦੀ ਲਿਆ। ਆ ਲਓ ਜੀ। ਲਿਆ ਸ਼ੈਲੀ। ਮਖਿਆ ਤੂੰ ਮੇਰਾ ਇੱਕ ਵਾਰੀ ਨਾ ਕੰਮ ਚੱਲਣ ਦੇ ਸਹੀ, ਤੈਨੂੰ ਨਾ ਮੈਂ ਸਾਰੇ ਗਹਿਣੇ ਡਬਲ ਕਰਕੇ ਦੇਊਂਗਾ। ਜੀ ਮੇਰੀ ਤਾਂ ਆਪ ਇਹੀ ਰੱਬ ਨੂੰ ਪ੍ਰਾਰਥਨਾ ਵੀ ਰੱਬ ਨਾ ਤੁਹਾਨੂੰ ਤਰੱਕੀਆਂ ਬਖਸ਼ੇ। ਪੁੱਤ ਰਾਜੇ ਨੇ ਤੈਨੂੰ ਦੱਸਿਆ ਵੀ ਕਿੰਨੇ ਕੁ ਪੈਸਿਆਂ ਦੀਆਂ ਚੂੜੀਆਂ ਵਿਕੀਆਂ ਨੇ? ਨਾ ਮੰਮੀ, ਇਹਨਾਂ ਨੇ ਪੈਸਿਆਂ ਬਾਰੇ ਤਾਂ ਨਹੀਂ ਕੁਛ ਦੱਸਿਆ, ਪਰ ਮੈਂ ਵੀ ਨਾ ਤੁਹਾਨੂੰ ਇੱਕ ਗੱਲ ਨਹੀਂ ਦੱਸੀ, ਇਹਨਾਂ ਨੇ ਨਾ ਮੇਤੋਂ ਕਾਂਟੇ ਵੀ ਲੈ ਲਏ। ਕੀ ਕਿਹਾ? ਹਾਂ ਮੰਮੀ, ਇਹ ਕਹਿੰਦੇ ਸੋਨੇ ਦੀਆਂ ਚੂੜੀਆਂ ਵੇਚ ਕੇ ਨਾ ਇਹਨਾਂ ਦੇ ਪੈਸੇ ਨਹੀਂ ਪੂਰੇ ਹੋ ਰਹੇ, ਤਾਂ ਕਰਕੇ ਮੇਰੇ ਸੋਨੇ ਦੇ ਕਾਂਟੇ ਵੀ ਲੈ ਗਏ। ਲੈ ਦੱਸ, ਇਹ ਮੁੰਡੇ ਦਾ ਵੀ ਨਾ ਸਰੇ ਹੀ ਪਿਆ, ਜੇ ਇਹਨੂੰ ਕਾਂਟਿਆਂ ਦੀ ਲੋੜ ਸੀ ਉਹ ਮੇਰੇ ਲੈ ਜਾਂਦਾ, ਤੇਰੇ ਕਿਉਂ ਲੈ ਕੇ ਗਿਆ? ਤੂੰ ਵੀ ਪਤਾ ਨਹੀਂ ਮਨ 'ਚ ਕੀ ਸੋਚਦੀ ਹੋਵੇਂਗੀ ਵੀ ਮੇਰਾ ਸਾਰਾ ਹੀ ਸੋਨਾ ਲਈ ਜਾਂਦੇ ਨੇ। ਓਹੋ ਮੰਮੀ, ਫਿਰ ਕੀ ਹੋ ਗਿਆ? ਨਾਲੇ ਮੈਂ ਕੀ ਸੋਚਣਾ, ਮੈਨੂੰ ਤਾਂ ਮੰਮੀ ਆਏ ਆ ਵੀ ਕਿਸੇ ਤਰੀਕੇ ਨਾ ਇਹਨਾਂ ਦਾ ਕੰਮ ਵਧੀਆ ਚੱਲ ਪਏ, ਨਾਲੇ ਚੀਜ਼ਾਂ ਦਾ ਕੀ ਆ, ਇਹ ਤਾਂ ਫਿਰ ਬਣ ਜਾਣਗੀਆਂ। ਹਾਂ ਪੁੱਤ, ਇਹ ਤਾਂ ਹੈ, ਪਰ ਮੈਂ ਨਾ ਰਾਜ ਨਾਲ ਗੁੱਸੇ ਹਾਂ, ਜਦੋਂ ਦਾ ਇਹ ਕੱਲ੍ਹ ਦਾ ਚੂੜੀਆਂ ਲੈ ਕੇ ਗਿਆ ਮੁੜ ਕੇ ਮੈਨੂੰ ਮਿਲਿਆ ਨਹੀਂ। ਉਹ ਨਹੀਂ ਮੰਮੀ, ਇਹੋ ਜਿਹੀ ਗੱਲ ਨਹੀਂ, ਦਰਅਸਲ ਨਾ ਇਹਨਾਂ ਦਾ ਕੰਮ ਸੈੱਟ ਕਰਨ ਨੂੰ ਪੂਰਾ ਜ਼ੋਰ ਲੱਗਿਆ ਹੋਇਆ, ਅੱਜ ਸਵੇਰੇ ਵੀ ਇਹ ਸਾਜਰੇ ਹੀ ਨਿਕਲ ਗਏ, ਉਦੋਂ ਤੁਸੀਂ ਸੁੱਤੇ ਪਏ ਸੀ। ਅੱਛਾ, ਚੱਲ ਵਧੀਆ ਹੀ ਆ, ਜੇ ਇਹਦਾ ਕੰਮ 'ਚ ਧਿਆਨ ਲੱਗੂਗਾ ਫਿਰ ਕਾਮਯਾਬੀ ਵੀ ਨਾ ਇਹਦੇ ਛੇਤੀ ਕਦਮ ਚੁੰਮੂਗੀ। ਹਾਂਜੀ ਮੰਮੀ, ਚਲੋ ਮੈਂ ਹੁਣ ਇਹਨਾਂ ਕੱਪੜਿਆਂ ਨੂੰ ਵੀ ਸਾਂਭਦਾ। ਹਾਂ ਪੁੱਤ, ਤੂੰ ਸਾਂਭ ਲਾ ਕੱਪੜੇ, ਮੈਂ ਨਾ ਤੇਰੀ ਤਾਈ ਵੱਲ ਜਾਇਆ ਵਾਂ, ਕਹਿੰਦੇ ਉਹਦੀ ਕੁੜੀ ਨੂੰ ਨਾ ਉਹਦੇ ਸਹੁਰੇ ਨੇ ਤੰਗ ਕਰ ਰੱਖਿਆ। ਕੋਈ ਨਹੀਂ ਮੰਮੀ, ਤੁਸੀਂ ਤਾਈ ਵੱਲ ਜਾਇਓ, ਇਹਨੇ ਮੈਂ ਵੀ ਸਾਰੇ ਕੰਮ ਨਿਬੇੜ ਲੈਂਦੀ ਹਾਂ। ਇਹ ਮੰਮੀ ਵੀ ਨਾ ਫੋਨ ਨਹੀਂ ਚੱਕਦੀ, ਮੂੰਹ ਬਣਾਈ ਬੈਠੀ ਹੋਣੀ ਆ, ਨਹੀਂ ਚੱਕਦੀ ਤਾਂ ਨਾ ਸੀ, ਹੁਣ ਮੈਂ ਵੀ ਨਹੀਂ ਕਰਦੀ, ਜਿਹਨੂੰ ਲੋੜ ਹੋ ਨਾ ਆਪੇ ਕਰ ਲਓ। ਲੈ ਆ ਗਿਆ ਮੰਮੀ ਦਾ ਫੋਨ, ਮੰਮੀ ਦਾ ਵੀ ਜੀ ਨਹੀਂ ਲੱਗਦਾ ਮੇਰੇ ਬਿਨਾ। ਲੈ ਇਹ ਤਾਂ ਸਿਮਰਨ ਦਾ ਫੋਨ ਆ, ਮੈਂ ਨਹੀਂ ਕਰਦੀ ਇਹਦੇ ਨਾਲ ਗੱਲ, ਕੰਨ ਖਾਣੀ ਹੈ ਤਾਂ ਸਾਰਾ ਦਿਨ ਤੰਗ ਕਰਦੀ ਰਹਿੰਦੀ ਆ। ਚੱਲ ਵਧੀਆ, ਆਪੇ ਹੀ ਕੱਟ ਗਿਆ। ਦੀਦੀ ਦਾ ਫੋਨ? ਹੈਲੋ ਦੀਦੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੀ ਗੱਲ ਭਾਬੀ, ਮੰਮੀ ਫੋਨ ਕਿਉਂ ਨਹੀਂ ਚੱਕ ਰਹੀ? ਦੀਦੀ ਮੰਮੀ ਤਾਂ ਨਾ ਤਾਈ ਵੱਲ ਗਏ ਹੋਏ ਨੇ ਤੇ ਫੋਨ ਉਹਨਾਂ ਦਾ ਘਰੇ ਹੀ ਪਿਆ। ਅੱਛਾ ਭਾਬੀ, ਮੈਨੂੰ ਐਂ ਤਾਂ ਦੱਸ, ਪੈਸਿਆਂ ਦਾ ਇੰਤਜ਼ਾਮ ਹੋ ਗਿਆ? ਹਾਂਜੀ ਦੀਦੀ, ਹੋ ਗਿਆ ਇੰਤਜ਼ਾਮ। ਹੈਂ, ਹੋ ਗਿਆ ਇੰਤਜ਼ਾਮ, ਪਰ ਕਿਵੇਂ? ਦੀਦੀ ਉਹ ਤਾਂ ਨਾ ਮੈਂ ਇਹਨਾਂ ਨੂੰ ਆਪਦੀਆਂ ਸੋਨੇ ਦੀਆਂ ਚੂੜੀਆਂ ਦੇਤੀਆਂ ਵੀ ਚਲੋ ਵੇਚ ਕੇ ਇਹ ਆਪਣਾ ਕੰਮ ਚਲਾ ਲੈਣਗੇ।
ਹੋਰ ਸੁਣਾਓ ਦੀਦੀ, ਤੁਹਾਡੀ ਸੱਸ ਤੁਹਾਡੇ ਨਾਲ ਕਿਵੇਂ ਰਹਿੰਦੀ ਆ? ਭਾਬੀ, ਉਸੇ ਦਾ ਤਾਂ ਰੋਣਾ ਜਮਾਂ ਚੱਜ ਹਾਲ ਦੀ ਨਹੀਂ ਹੈਗੀ ਮੇਰੀ ਸੱਸ। ਨਾਲੇ ਆ ਪੈਸਿਆਂ ਵਾਸਤੇ ਨਾ ਮੰਮੀ ਦਾ ਮੈਨੂੰ ਵੀ ਫੋਨ ਆਇਆ ਸੀ, ਪਰ ਜਦੋਂ ਮੈਂ ਆਪਦੀ ਸੱਸ ਨਾਲ ਪੈਸਿਆਂ ਵਾਸਤੇ ਗੱਲ ਕੀਤੀ ਨਾ, ਕਹਿੰਦੀ ਸਾਡੇ ਕੋਲ ਨਹੀਂ ਹੈਗੇ ਪੈਸੇ ਪੂਸੇ, ਮੇਰੇ ਨਾਲ ਲੜ ਪਈ। ਫਿਰ ਮੈਂ ਚੁੱਪ ਕਰ ਗਈ। ਮੈਂ ਕਿਹਾ ਕਾਹਨੂੰ ਡੂਮਣੇ ਮਖਿਆਲ ਨੂੰ ਛੇੜਨਾ। ਚਲੋ ਕੋਈ ਨਾ ਦੀਦੀ, ਹੁਣ ਤਾਂ ਸਰ ਗਿਆ। ਬਸ ਤੁਸੀਂ ਨਾ ਰੱਬ ਅੱਗੇ ਇਹੀ ਅਰਦਾਸ ਕਰਿਓ ਵੀ ਇਹਨਾਂ ਦਾ ਕੰਮ ਵਧੀਆ ਚੱਲ ਪਏ। ਹਾਂ ਹਾਂ ਭਾਬੀ, ਜ਼ਰੂਰ ਕਰੂੰਗੀ। ਨਾਲੇ ਨਾ ਹੁਣ ਤੁਸੀਂ ਮੇਰਾ ਸੂਟ ਵੀ ਤਿਆਰ ਰੱਖਿਓ, ਵੀਰੇ ਨੇ ਜੋ ਨਵਾਂ ਕੰਮ ਸ਼ੁਰੂ ਕੀਤਾ। ਹਾਂਜੀ ਦੀਦੀ, ਜਿਵੇਂ ਤੁਸੀਂ ਕਹੋ। ਨਾਲੇ ਭਾਬੀ ਹੁਣ ਤੁਸੀਂ ਐਂ ਕਰਿਓ, ਜਦੋਂ ਮੰਮੀ ਆਏ ਨਾ ਮੇਰੀ ਉਹਨਾਂ ਨਾਲ ਗੱਲ ਕਰਾ ਦਿਓ। ਹੁਣ ਮੇਰਾ ਵੀ ਸਾਰਾ ਕੰਮ ਪਿਆ, ਮੈਂ ਵੀ ਕਰ ਲਾਂ, ਨਹੀਂ ਤਾਂ ਮੇਰੀ ਸੱਸ ਨੇ ਮੈਨੂੰ ਬੋਲਣ ਲੱਗ ਜਾਣਾ। ਠੀਕ ਹੈ ਦੀਦੀ ਜੀ। ਚਲੀ ਗੱਲ ਸੁਣੀ? ਆ ਗਏ ਜੀ ਤੁਸੀਂ। ਉਹ ਮੰਮੀ ਕਿੱਥੇ ਨੇ? ਮੰਮੀ ਮੰਮੀ ਤਾਂ ਤਾਈ ਵੱਲ ਗਏ ਹੋਏ ਨੇ। ਅੱਛਾ, ਉਹ ਮੈਂ ਨਾ ਬਾਹਰ ਕੰਮ ਚੱਲਿਆ, ਮੰਮੀ ਨੂੰ ਦੱਸ ਦੀ, ਫਿਰ ਐਵੇਂ ਬਾਅਦ ਚ ਮਗਰੋਂ ਫਿਕਰ ਕਰੀ ਜਾਂਦੇ ਨੇ। ਨਹੀਂ ਠੀਕ ਆ ਜੀ, ਪਰ ਤੁਸੀਂ ਇਹ ਤਾਂ ਦੱਸਿਆ ਨੀ ਵੀ ਤੁਹਾਡਾ ਕੰਮ ਬਣ ਗਿਆ ਕਿ ਨਹੀਂ। ਓਏ, ਉਹੀ ਸਿਲਸਿਲੇ ਪਿੱਛੇ ਤਾਂ ਮੈਂ ਭਕਾਈ ਕਰਦਾ ਫਿਰਦਾ, ਤੂੰ ਫਿਕਰ ਨਾ ਕਰ, ਛੇਤੀ ਨਾ ਮੈਂ ਸਾਰਿਆਂ ਨੂੰ ਖੁਸ਼ਖਬਰੀ ਦਿਉਂ। ਹਾਂਜੀ, ਮੈਨੂੰ ਵੀ ਉਸੇ ਖੁਸ਼ਖਬਰੀ ਦੀ ਉਡੀਕ ਆ। ਚੱਲ ਮੈਂ ਚੱਲਦਾ, ਕਿਤੇ ਲੇਟ ਨਾ ਹੋ ਜਾ। ਠੀਕ ਆ ਜੀ, ਮੈਨੂੰ ਐਂ ਤਾਂ ਦੱਸ ਦਿਓ ਕਿੰਨੇ ਕੁ ਟਾਈਮ ਤੱਕ ਮੁੜ ਕੇ ਆਉਂਗੇ? ਉਹ ਪਹਿਲਾਂ ਮੈਨੂੰ ਜਾਣ ਦੇ ਤਾਂ ਸਹੀ, ਫੇਰ ਹੀ ਮੁੜ ਕੇ ਆਉਂ। ਮੈਂ ਜਾ ਤਾਂ ਆਈ, ਪਰ ਨਾ ਮੇਰਾ ਮਨ ਜਿੱਥੇ ਤੱਕ ਕਹਿੰਦਾ ਸਾਰੀ ਗਲਤੀ ਨਾ ਕੁੜੀ ਦੀ ਹੋਈ ਆ। ਪਰ ਨਹੀਂ, ਰਾਜ ਦੀ ਤਾਈ ਨੂੰ ਨਾ ਨੀਤੂ ਦੇ ਹੀ ਸਹੁਰੇ ਬੁਰੇ ਲੱਗਦੇ ਨੇ। ਮੰਮੀ ਆ ਗਏ ਤੁਸੀਂ, ਕੀ ਬਣਿਆ ਨੀਤੂ ਦਾ? ਪੁੱਤ, ਉਹਦਾ ਕੀ ਹੋਣਾ ਵਾ, ਗਲਤੀ ਤਾਂ ਸਾਰੀ ਨੀਤੂ 'ਚ ਆ, ਪਰ ਕਸੂਰ ਨਾ ਉਹ ਸਾਰਾ ਉਹਦੇ ਸਹੁਰਿਆਂ 'ਚ ਕੱਢਦੇ ਨੇ। ਇਹ ਤਾਂ ਮੰਮੀ ਫਿਰ ਨੀਤੂ ਹੋਣੀਆਂ ਲਈ ਬੜੀ ਗਲਤ ਗੱਲ ਆ। ਹੋਰ ਕੀ ਪੁੱਤ, ਇੱਕ ਤੇਰੀ ਤਾਈ ਦੀ ਨੂੰ ਆ, ਉਹ ਵੀ ਤੇਰੇ ਵਰਗੀ ਆ ਜਿਹਨੇ ਨਾ ਘਰ ਦਾ ਸਾਰਾ ਕੰਮ ਸਾਂਭ ਰੱਖਿਆ ਜਿਵੇਂ ਨਾ ਤੂੰ ਸਾਂਭ ਰੱਖਿਆ। ਪਰ ਤੇਰੀ ਤਾਈ ਹੋਣਾ ਨੇ ਉਹਨਾਂ ਨੇ ਨਾ ਨੂੰਹ ਨੂੰ ਜੁੱਤੀ ਦੀ ਨੋਕ 'ਤੇ ਰੱਖ ਰੱਖਿਆ। ਪੁੱਤ ਹੁਣ ਤੈਨੂੰ ਮੈਂ ਕੀ ਦੱਸਾਂ, ਉਦੋਂ ਤਾਂ ਨਾ ਨੌਕਰਾਂ ਵਾਂਗੂ ਕੰਮ ਲੈਂਦੇ ਨੇ। ਪੁੱਤ ਮੈਂ ਤਾਂ ਐਂ ਸੋਚਦੀ ਹਾਂ ਵੀ ਉਹ ਇਹਨਾਂ ਜਲਾਦਾਂ 'ਚ ਰਹਿੰਦੀ ਕਿਵੇਂ ਆ। ਕੋਈ ਨਾ ਮੰਮੀ, ਰੱਬ ਤਾਂ ਦੇਖਦਾ ਨਾ, ਅਤੇ ਤਾਈ ਹੁਣੀ ਵੀ ਇੱਕ ਨਾ ਇੱਕ ਦਿਨ ਇਹਦੀ ਸਜ਼ਾ ਜ਼ਰੂਰ ਭੁਗਤਣਗੇ ਅਤੇ ਸੁਧਰਨਗੇ ਵੀ। ਉਹ ਮੈਨੂੰ ਨਹੀਂ ਲੱਗਦਾ ਵੀ ਉਹ ਕਦੇ ਸੁਧਰਨਗੇ, ਪਰ ਇਹੋ ਜਿਹੇ ਨਾਲ ਜਿੰਨੀ ਮਰਜ਼ੀ ਬਣ ਜੇ ਇਹਨਾਂ ਨੂੰ ਅਕਲ ਨਹੀਂ ਆਉਂਦੀ ਕਦੇ। ਚੱਲ ਛੱਡ ਇਹਨਾਂ ਦੀਆਂ ਗੱਲਾਂ ਨੂੰ, ਜੇ ਆਪਾਂ ਇਹਨਾਂ ਬਾਰੇ ਸੋਚਣ ਲੱਗ ਗਏ ਨਾ ਆਪਾਂ ਨੂੰ ਟੈਨਸ਼ਨ ਪੈ ਜੂਗੀ। ਹਾਂਜੀ ਮੰਮੀ। ਪੁੱਤ, ਰਾਜ ਦਾ ਕੋਈ ਫੋਨ ਆਇਆ? ਕਿੱਥੇ ਆ ਉਹ? ਮੰਮੀ ਇਹ ਤੁਹਾਡੇ ਗਿਆਂ ਬਾਅਦ ਆਏ ਸੀ ਅਤੇ ਤੁਹਾਨੂੰ ਵੀ ਪੁੱਛਦੇ ਸੀ। ਅੱਛਾ। ਹਾਂਜੀ, ਜਦੋਂ ਮੈਂ ਇਹਨਾਂ ਨੂੰ ਦੱਸਿਆ ਵੀ ਤੁਸੀਂ ਤਾਈ ਵੱਲ ਗਏ ਹੋਏ ਹੋ, ਫਿਰ ਇਹ ਮੈਨੂੰ ਕਹਿੰਦੇ ਤੂੰ ਮੰਮੀ ਨੂੰ ਦੱਸ ਦੀ ਵੀ ਮੈਂ ਬਾਹਰ ਕੰਮ ਚੱਲਿਆ, ਫਿਰ ਉਹ ਨਹੀਂ ਟੈਨਸ਼ਨ ਕਰਨਗੇ। ਜ਼ਰੂਰੀ ਕੰਮ? ਉਹ ਗਿਆ ਕਿੱਥੇ ਆ? ਮੰਮੀ, ਇਹ ਤਾਂ ਮੈਂ ਇਹਨਾਂ ਨੂੰ ਪੁੱਛਿਆ ਹੀ ਨਹੀਂ। ਚੱਲ ਕੋਈ ਨਹੀਂ, ਮੈਂ ਆਏ ਨੂੰ ਪੁੱਛ ਲੂੰਗੀ। ਰਾਜ ਗਿਆ ਤਾਂ ਗਿਆ ਕਿੱਥੇ? ਇਸ ਟਾਈਮ ਕੌਣ ਆ ਗਿਆ? ਵੀਰੇ ਤੂੰ? ਹੋਰ ਭੈਣੇ ਕਿਵੇਂ ਐ? ਵੀਰੇ ਕੱਲਾ ਹੀ ਆਇਆ। ਭਾਬੀ ਜਾਂ ਮੰਮੀ ਉਹਨਾਂ ਚੋਂ ਨਹੀਂ ਕੋਈ ਆਇਆ? ਨਹੀਂ ਭੈਣੇ, ਉਹ ਨਹੀਂ ਆਈ ਆ, ਉਹ ਤਾਂ ਨਾ ਮੈਨੂੰ ਤੇਰੇ ਥਾਂ ਕੋਈ ਕੰਮ ਸੀ, ਇਸ ਕਰਕੇ ਮੈਂ ਕੱਲਾ ਹੀ ਆਇਆ। ਚੱਲ ਬਹਿ ਕੇ ਗੱਲ ਕਰਦੇ ਆ। ਵੀਰੇ ਮੇਰੀ ਸੁਣ ਗੱਲ, ਜੇ ਤੂੰ ਪੈਸਿਆਂ ਵਾਸਤੇ ਆਇਆ ਨਾ, ਮੇਰੇ ਕੋਲ ਨਹੀਂ ਕੋਈ ਪੈਸਾ ਹੈਗਾ। ਉਹ ਭੈਣੇ ਮੈਨੂੰ ਪਤਾ ਤੈਂ ਮੰਮੀ ਨੂੰ ਕਿਵੇਂ ਜਵਾਬ ਦਿੱਤਾ ਪੈਸਿਆਂ ਲਈ। ਉਹ ਵੀਰੇ ਫਿਰ ਮੈਂ ਕਿਹੜਾ ਕੁਛ ਗਲਤ ਕਿਹਾ? ਜੇ ਮੇਰੇ ਕੋਲ ਕੋਈ ਪੈਸਾ ਤੇ ਲਾਹੂ ਮੈਂ ਤਾਂ ਹੀ ਤੇਰੀ ਮਦਦ ਕਰੂੰਗੀ, ਨਾਲੇ ਭਾਬੀ ਨੇ ਤੈਨੂੰ ਆਪਦੀਆਂ ਚੂੜੀਆਂ ਦੇ ਤਾਂ ਦਿੱਤੀਆਂ। ਉਹ ਬਸ ਕਰ ਭੈਣੇ, ਇੱਕੋ ਸਾਹੇ ਬੋਲੀ ਜਾਂਦੀ ਹੈ,
मैं ना तेरे तो कुछ मंगन नहीं आया, मैं ना तेनू कोई चीज संभावन आया। संभावन? ओ की? रुक भैने मैं दिना। वीरे ये तो भाभी देने, तू मैनू क्यों दे रहा, किते चोरी तो नहीं करके लेके आया? चोरी? ओ नहीं भैने, मैं कोई चोरी चोरी नहीं की, ये तो ना शैली ने आपकी मर्जी नाल मैनू दिते ने। फिर तू रख इन्हां नू, मैनू क्यों दे रहा? भैने दरअसल ना गल यह है, मैं ना जिहड़ा काम नवा चला रहा उहदे विच जे मैनू कल नू पैसों की होर लोड़ पै गई तेरे कोलों तां मैं मंग लूं, पर ओ शैली, ओ शैली तो मैनू पैसे मंगने बहुत औखे ने। अच्छा तो यह गल आ, हुण इन्हां नू तां ना मैं सांभ के रखूँ, तू जमा टेंशन ना लै, मैं किसे नू नहीं दिंदी। वीरे ये कांटे तो ना मैं तेनू भी नहीं दिंदी, चाहे तू मंगण क्यों ना आ जाए, आखिर मेरे कोल आई चीज फिर मेरी होगी ना। जी उठ खड़ो, तुसी काम ते नहीं जाना? नहीं जाना। की कहा? जाना नहीं? ओ नहीं नहीं, अही जी कोई गल नहीं, तैनू भी तो पता ही है मेरी काम पिछे भकाई किन्नी हो रही है, इधर उधर भजन दे नाल ना शरीर टुटिया टुटिया जिहा लगी जांदा, ऐ लगदा जिवें बुखार होया हुंदा, मैं सोचा चल आराम करके चला जाना। सही सोचा, आराम करो, ओ जे शरीर सैट हो काम भी तो ही करोगे। चल हुण तू जा, मैं आराम करदा। हाँ जी मैं जानी हाँ, जे दवाई बुट्टी की लोड़ है ना मैनू दस दौ, मैं दे दूंगी। शुक्र है गई, वो राज जवान संभाल के गल करया कर, जे इनू पता लग गया ना घरे तूफान आजू तूफान। मुंडा अज भी छेती चले आ गया। शैली पुत राज मैनू अज भी नहीं मिल के गया, कम ते वो छेती चले आ गया। नहीं मम्मी हजे नहीं गए, हजे तो ना ये कमरे च आराम कर रहे ने। की गल, हजे उठे ही नहीं, सुता ही पिया वा, कम ते क्यों नहीं गया? मम्मी दरअसल ना इन्हां दी तबीयत ठीक नहीं हैगी, तां करके आराम कर रहे ने। अच्छा मैनू लगदा इस बार भी ना मुंडा पैसे खराब ही करूगा, कोई कम घूम नहीं करता है। मम्मी मैनू ऐ दस दो, अज दोपहर की सब्जी च की बनाउणा? पुत तू जेड़ा कुछ बनाउणा ना ओही बना ली, मैनू एक कम याद आया, मैं हुणे आउनी आ। मम्मी टेंशन जी च लगदे ने, पता नहीं भाई मेरे ही मन दा वहम आ। मम्मी तुसी बह जाओ। मम्मी की गल पुत, अज काम ते क्यों नहीं गया? कुछ नहीं मम्मी, अज लेबर नहीं आई इस करके मैं भी घरे रुक गया। मना ये था झूठ बोल रहा, मैनू तो कहना लेबर नहीं आई ते छेली नू कहना तबीयत नहीं ठीक हैगी। मम्मी की हो गया? होया तो कुछ नहीं, हुण ना मैं तैनू जेड़ा कुछ पुछूंगी ओदा मैनू सच सच जवाब दे दी। पुछ लो की पुछना है। तू ना मैनू ऐ दस, ओ चूड़ियां किन्ने दियां बिकियां ने? आ गया ओए, तैनू ही उड़ीकदा सी मैं। आ लो जी अपना हिसाब किताब हुण बराबर, ना मैं थोतों कुछ लैना ते ना मैं हुण थोनू कुछ देना। ओ भरावा तेरे लैण देण दा मैनू नहीं पता, पैसे लैके तो तू मौड़दा नहीं। ओ वीरे तू तां गुस्से ही कर गया, ओ तू फिकर ना कर, मैं तेरे तो हुण कुछ नहीं मंगदा। ओ वधिया भी रहेगा जे मंगेगा नहीं, इस बार तो मैं तेरे ते हाथ खा लिया, अगली बारी मेरे बंदी देखणगे तेनू। बे मुंडिया मैं तेनू पुछया
ਵੀ ਕਿੰਨੇ ਦੀਆਂ ਵੇਚ ਕੇ ਆਇਆ ਮੰਮੀ ਉਹ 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 ਤਾਂ ਮੰਮੀ 2 ਲੱਖ ਦੀਆਂ ਵਿਕੀਆਂ ਨੇ 2 ਲੱਖ ਦੀਆਂ ਵਿਕੀਆਂ ਨੇ ਵੀ ਤੂੰ ਇੰਨੇ ਘਾਟੇ ਦਾ ਸੌਦਾ ਕਿਹੜੇ ਸੁਨਿਆਰੇ ਨਾਲ ਕਰਕੇ ਆਇਆ ਸੁਣੇ ਨਹੀਂ ਨਹੀਂ ਮੰਮੀ ਉਹਨੇ ਤਾਂ ਆਪਾਂ ਨੂੰ ਪੂਰਾ ਰੇਟ ਦਿੱਤਾ ਦਿੱਤਾ ਪੂਰਾ ਰੇਟ ਉਹ ਚੰਗਾ ਭਲਾ ਮੈਂ ਕਿਹਾ ਸੀ ਵੀ ਮੈਨੂੰ ਨਾਲ ਲੈ ਚੱਲ ਵੱਡਾ ਬਣਿਆ ਫਿਰਦਾ ਚੌਧਰੀ ਸੁੱਟੇ ਆਇਆ ਚੂੜੀਆਂ ਨੂੰ ਨਾ ਕੌਡੀਆਂ ਦੇ ਪਾ ਉਹ ਬਸ ਮੰਮੀ ਇਹੀ ਗੱਲਾਂ ਕਰਕੇ ਮੈਂ ਤੁਹਾਨੂੰ ਨਾਲ ਨਹੀਂ ਲੈ ਕੇ ਗਿਆ ਵੀ ਮੈਨੂੰ ਬੋਲੋਗੇ ਐਵੇਂ ਚੱਲ ਚੰਗਾ ਨਹੀਂ ਕਹਿੰਦੀ ਤੈਨੂੰ ਕੁਛ ਚੂੜੀਆਂ ਤਾਂ ਤੂੰ 2 ਲੱਖ ਦੀਆਂ ਵੇਚ ਕੇ ਆਇਆ ਜਿਹੜੇ ਛੇਲੀ ਤੋਂ ਕਾਂਟੇ ਲੈ ਕੇ ਗਿਆ ਸੀ ਉਹ ਕਿੰਨੇ ਦੇ ਵੇਚੇ ਨੇ ਮੰਮੀ ਤੁਹਾਨੂੰ ਕਿਹਨੇ ਦੱਸਤਾ ਮੈਂ ਛੇਲੀ ਤੋਂ ਕਾਂਟੇ ਲਏ ਨੇ ਉਹ ਮੈਂ ਕਿਹੜਾ ਕਿਸੇ ਹੋਰ ਘਰ 'ਚ ਰਹਿੰਦੀ ਹਾਂ ਇਸੇ ਘਰ 'ਚ ਹੀ ਰਹਿੰਦੀ ਹਾਂ ਸਾਰੀਆਂ ਗੱਲਾਂ ਨਾ ਮੈਂ ਤਾਂ ਛੁਪੀਆਂ ਨਹੀਂ ਰਹਿੰਦੀਆਂ ਅੱਛਾ ਜਾਨੀ ਕਿ ਸ਼ੈਲੀ ਤੋਂ ਗੱਲ ਪਜੀ ਨਹੀਂ ਬੇ ਮੁੰਡਿਆ ਗੱਲ ਨੂੰ ਨਾ ਗੋਲ ਮੋੜ ਨਾ ਕਰ ਬੰਦਾ ਬਣ ਕੇ ਦੱਸ ਦੇ ਕਿੰਨੇ ਦੇ ਵੇਚ ਗਏ ਆ ਕਾਂਡੇ ਉਹ ਉਹ ਮੰਮੀ 1 ਮਿੰਟ ਮੰਮੀ ਮੈਨੂੰ ਫੋਨ ਆ ਗਿਆ ਮੈਂ ਗੱਲ ਕਰਕੇ ਹੁਣੀ ਆਇਆ ਤੇ ਗੱਲ ਤਾਂ ਤੂੰ ਬਾਅਦ ਚ ਕਰ ਲਈ ਪਹਿਲਾਂ ਮੈਨੂੰ ਤਾਂ ਦੱਸ ਦੇ ਕਿੰਨੇ ਦੇ ਵੇਚ ਕੇ ਆਇਆ ਜ਼ਰੂਰ ਇਹਨੇ ਨਾ ਕੋਈ ਕਬਲ ਚੋਰੀ ਕੀਤੀ ਆ ਲੈ ਦੱਸ ਅਸੀਂ ਤਾਂ ਇਹਦੇ ਤੇ ਕਿੰਨਾ ਵਿਸ਼ਵਾਸ ਕੀਤਾ ਸੀ ਤੇ ਇਹ ਦੀਦੀ ਇਹਦਾ ਮਤਲਬ ਵੀਰੇ ਨੇ ਤੁਹਾਨੂੰ ਸਾਰਾ ਕੁਛ ਦੱਸਤਾ ਹਾਂਜੀ ਸਾਰਾ ਕੁਛ ਦੱਸਤਾ ਤਾਂ ਤੂੰ ਮੈਨੂੰ ਐਂ ਦੱਸ ਤੂੰ ਆਪਣੀਆਂ ਚੂੜੀਆਂ ਦਿੱਤੀਆਂ ਤਾਂ ਦਿੱਤੀਆਂ ਕਿਵੇਂ ਦੀਦੀ ਤੁਹਾਨੂੰ ਤਾਂ ਪਤਾ ਨਾ ਵੀ ਜਿਹੜੇ ਵੀ ਕੰਮ ਨੂੰ ਇਹ ਹੱਥ ਪਾਉਂਦੇ ਆ ਉਹ ਚੱਲਦਾ ਹੀ ਨਹੀਂ ਪਰ ਤੁਹਾਨੂੰ ਪਤਾ ਜਿਹੜਾ ਕੰਮ ਇਹਨਾਂ ਨੇ ਇਸ ਵਾਰ ਸੋਚਿਆ ਨਾ ਮੈਨੂੰ ਪੂਰਾ ਯਕੀਨ ਆ ਵੀ ਉਹ ਜ਼ਰੂਰ ਚੱਲੂਗਾ ਅੱਛਾ ਜੀ ਨਾ ਇਹ ਜਿਹਾ ਕਿਹੜਾ ਕੰਮ ਆ ਦੱਸੇਂਗੀ ਮੈਨੂੰ ਦੀਦੀ ਤੁਹਾਨੂੰ ਪਤਾ ਤਾਂ ਹੈ ਆਪਣੀ ਦੁਕਾਨ ਨਾ ਇੱਕ ਬਾਜ਼ਾਰ ਵਿੱਚ ਹੈਗੀ ਆ ਤੇ ਇਹਨਾਂ ਨੇ ਉਹਦੇ ਵਿੱਚ ਕੱਪੜੇ ਦਾ ਕੰਮ ਪਾਉਣਾ ਤੇ ਤੁਹਾਨੂੰ ਇਹ ਵੀ ਪਤਾ ਵੀ ਕੱਪੜਾ ਵਿਕਦਾ ਹੀ ਬਹੁਤ ਆ ਅੱਛਾ ਨਾ ਫਿਰ ਹੋ ਗਏ ਕੱਪੜੇ ਵਿਕਣੇ ਸ਼ੁਰੂ ਦੀਦੀ ਹਜੇ ਤਾਂ ਕੰਮ ਪਾਇਆ ਉਹ ਹੌਲੀ ਹੌਲੀ ਕੱਪੜਾ ਵਿਕਣਾ ਸ਼ੁਰੂ ਹੋਊਗਾ ਭੈਣੇ ਰਾਜ ਤੈਨੂੰ ਝੂਠ ਬੋਲ ਰਿਹਾ ਦੀਦੀ ਰਾਜ ਮੈਨੂੰ ਕਿਉਂ ਝੂਠ ਬੋਲਣਗੇ ਪਹਿਲਾਂ ਤੂੰ ਮੈਨੂੰ ਐਂ ਦੱਸ ਨਾ ਤੂੰ ਗਈ ਆ ਦੁਕਾਨ ਤੇ ਤੂੰ ਦੇਖਿਆ ਵੀ ਰਾਜ ਨੇ ਕੱਪੜੇ ਰੱਖੇ ਨੇ ਦੁਕਾਨ ਤੇ ਨਹੀਂ ਦੀਦੀ ਮੈਂ ਤਾਂ ਨਹੀਂ ਗਈ ਦੁਕਾਨ ਤੇ ਨਾ ਫਿਰ ਤੈਨੂੰ ਕਿਵੇਂ ਪਤਾ ਵੀ ਰਾਜ ਨੇ ਕੱਪੜੇ ਦੀ ਉਹ ਦੁਕਾਨ ਕੀਤੀ ਆ ਹੱਦ ਆ ਦੀਦੀ ਉਹ ਇੰਨਾ ਕੁ ਯਕੀਨ ਤਾਂ ਹੈਗਾ ਹੀ ਹੈ ਇਹਨਾਂ ਤੇ ਇਹ ਥੋੜਾ ਝੂਠ ਬੋਲਣਗੇ ਭੈਣੇ ਮੇਰੀਏ ਉਹ ਪੋਲੀ ਬਣ ਕੇ ਨਹੀਂ ਜ਼ਿੰਦਗੀ ਲੰਘਦੀ ਹੁੰਦੀ ਥੋੜਾ ਜਿਹਾ ਅਕਲ ਨੂੰ ਹੱਥ ਮਾਰ ਉਹ ਜੇ ਕੋਈ ਨਵਾਂ ਕੰਮ ਸ਼ੁਰੂ ਕਰਦਾ ਹੁੰਦਾ ਤਾਂ ਬੰਦਾ ਆਪਣੇ ਆਲੇ ਦੁਆਲੇ ਨੂੰ ਆਪਦੇ ਰਿਸ਼ਤੇਦਾਰਾਂ ਨੂੰ ਤਾਂ ਬੁਲਾਉਂਦਾ ਹੀ ਹੁੰਦਾ ਤੇ ਰਾਜ ਨੇ ਬਿਨਾਂ ਕਿਸੇ ਨੂੰ ਦੱਸੇ ਹੀ ਦੁਕਾਨ ਦਾ ਮਹੂਰਤ ਕਰ ਲਿਆ ਮੈਨੂੰ ਤਾਂ ਗੱਲ ਕੁਛ ਹਜ਼ਮ ਨਹੀਂ ਹੋਈ ਤੈਨੂੰ ਪਤਾ ਤੇਰਾ ਜੀਜਾ ਕੱਲ ਰਾਜ ਨੂੰ ਮਿਲਿਆ ਸੀ ਉਹਦੀ ਹੋਈ ਦੁਕਾਨ ਤੇ ਫੇਰ ਦੀਦੀ ਜੀਜੇ ਜੀ ਨੇ ਤਾਂ ਦੇਖੇ ਹੀ ਹੋਣੇ ਆ ਨਾ ਦੁਕਾਨ ਚ ਪਏ ਕੱਪੜੇ ਭੈਣ ਮੇਰੀਏ ਉਹ ਦੁਕਾਨ ਚ ਕੁਛ ਨਹੀਂ ਸੀ ਨਾ ਤਾਂ ਕੋਈ ਕੱਪੜਾ ਤੇ ਨਾ ਹੀ ਕੋਈ ਹੋਰ ਸਮਾਨ ਜਦੋਂ ਤੇਰੇ ਜੀਜੇ ਨੇ ਰਾਜ ਨੂੰ ਪੁੱਛਿਆ ਵੀ ਦੁਕਾਨ ਖਾਲੀ ਕਾਹਤੋਂ ਪਈ ਆ ਪਤਾ ਫਿਰ ਕੀ ਕਹਿੰਦਾ ਕੀ ਕਹਿੰਦਾ ਕਹਿੰਦਾ ਦੁਕਾਨ ਕਿਰਾਏ ਤੇ ਚੜਾਉਣੀ ਆ ਤਾਂ ਕਰਕੇ ਖਾਲੀ ਕੀਤੀ ਆ ਨਹੀਂ ਦੀਦੀ ਜ਼ਰੂਰ ਨਾ ਜੀਜੇ ਜੀ ਨੂੰ ਕੋਈ ਗਲਤ ਫਹਿਮੀ ਹੋਈ ਹੋਣੀ ਆ ਜੀ ਨਹੀਂ ਗਲਤ ਫਹਿਮੀ ਸਾਨੂੰ ਨਹੀਂ ਗਲਤ ਫਹਿਮੀ ਤੈਨੂੰ ਹੋ ਰਹੀ ਆ ਉਹ ਇਹ ਤਾਂ ਸਾਰਾ ਕੁਛ ਮੈਂ ਤੈਨੂੰ ਸਿਰਫ ਤਾਂ ਦੱਸ ਰਹੀ ਆ ਤਾਂ ਕਿ ਤੂੰ ਆਪਦੇ ਬਾਕੀ ਦੇ ਗਹਿਣੇ ਨਾ ਕਿਤੇ ਆਪਦੇ ਹੱਥੋਂ ਖੋ ਬੈਠੀ ਦੇਖ ਸ਼ੈਲੀ ਜੇ ਮੈਨੂੰ ਤੇਰੀ ਫਿਕਰ ਆ ਤਾਂ ਹੀ ਮੈਂ ਤੈਨੂੰ ਸਾਰਾ ਕੁਛ ਦੱਸਦਾ ਤੂੰ ਨਾ ਉਸ ਬੰਦੇ ਤੋਂ ਬਚ ਕੇ ਰਹੀ ਪਰ ਦੀਦੀ ਹੁਣ ਮੈਨੂੰ ਸਮਝ ਨਹੀਂ ਲੱਗ ਰਹੀ ਹੁਣ ਮੈਂ ਕੀ ਕਰਾਂ ਕਰਨਾ ਕੀ ਆ ਟਿਟ ਫੋਰ ਟੈਟ ਉਹ ਜਿਵੇਂ ਉਹਨੇ ਤੈਨੂੰ ਝੂਠ ਬੋਲ ਕੇ ਤੇਰੇ ਤੋਂ ਚੂੜੀਆਂ ਲਈਆਂ ਨੇ ਉਵੇਂ ਤੂੰ ਚਾਹੇ ਉਹਨੂੰ ਝੂਠ ਬੋਲ ਚਾਹੇ ਬੋਲ ਸੱਚ ਪਰ ਆਪਣਾ ਹੱਕ ਲੈ ਤੇ ਤੂੰ ਉਹਨੂੰ ਉਹਦੀ ਗਲਤੀ ਦਾ ਅਹਿਸਾਸ ਕਰਾ ਤਾਂ ਕਿ ਅੱਗੇ ਤੋਂ
ਉਹ ਇਹੋ ਜਿਹੀ ਗਲਤੀ ਕਰਨ ਤੋਂ ਪਹਿਲਾਂ 100 ਵਾਰ ਸੋਚੇ। ਬਾਕੀ ਮੈਂ ਤੇਰੇ ਨਾਲ ਆ, ਜਦੋਂ ਵੀ ਤੈਨੂੰ ਮੇਰੀ ਲੋੜ ਹੋਈ ਮੈਨੂੰ ਦੱਸੀ। ਠੀਕ ਆ ਦੀਦੀ। ਪਤਾ ਨਹੀਂ ਲੋਕਾਂ ਨੂੰ ਆਪਦਿਆਂ ਨਾਲ ਧੋਖਾਧੜੀ ਕਰਕੇ ਕੀ ਮਿਲਦਾ, ਪਰ ਸ਼ੈਲੀ ਤੂੰ ਇਹ ਨਾ ਸੋਚੀ ਵੀ ਤੇਰੇ ਨਾਲ ਕੋਈ ਨਹੀਂ, ਤੇਰੇ ਨਾਲ ਤੇਰੇ ਦੋਵੇਂ ਭੈਣ ਭਰਾ ਨੇ। ਇਹ ਤੁਸੀਂ ਠੀਕ ਨਹੀਂ ਕੀਤਾ। ਉਹ ਤੁਹਾਡੇ ਤੇ ਵਿਸ਼ਵਾਸ ਕਰਕੇ ਤਾਂ ਮੈਂ ਸਭ ਕੁਛ ਆਪਣਾ ਤੁਹਾਨੂੰ ਦੇਤਾ ਸੀ, ਪਰ ਮੈਨੂੰ ਕੀ ਪਤਾ ਸੀ ਵੀ ਤੁਸੀਂ ਮੇਰੇ ਨਾਲ ਹੀ ਧੋਖਾ ਕਰੋਗੇ। ਇੱਕ ਗੱਲ ਸਮਝ ਨਹੀਂ ਲੱਗ ਰਹੀ, ਜੇ ਇਹਨਾਂ ਨੇ ਕੰਮ 'ਚ ਪੈਸੇ ਨਹੀਂ ਪਾਏ ਤਾਂ ਇਹਨਾਂ ਨੇ ਮੇਰੇ ਕਾਂਟਿਆਂ ਤੇ ਚੂੜੀਆਂ ਦਾ ਕੀਤਾ ਤਾਂ ਕੀਤਾ ਕੀ? ਮੰਮੀ ਇਹ ਕਿੱਧਰ ਗਏ? ਇਹਨਾਂ ਨੂੰ ਤਾਂ ਬੁਖਾਰ ਸੀ। ਪਤਾ ਨਹੀਂ ਪੁੱਤ, ਕਿਸੇ ਦਾ ਨਾ ਫੋਨ ਆਇਆ ਸੀ, ਉਹਦੇ ਨਾਲ ਗੱਲ ਕਰਦਾ ਕਰਦਾ ਬਾਹਰ ਨਿਕਲ ਗਏ। ਮੰਮੀ ਆਪਾਂ ਨੇ ਨਾ ਚੱਲ ਕੇ ਆਉਣਾ। ਚੱਲ ਕੇ ਆਉਣਾ ਕਿੱਥੇ? ਮੰਮੀ ਇਹਨਾਂ ਦੀ ਦੁਕਾਨ 'ਤੇ। ਦੁਕਾਨ 'ਤੇ? ਪਰ ਕਿਉਂ ਪੁੱਤ? ਹੱਦ ਆ ਮੰਮੀ, ਨਵਾਂ ਕੰਮ ਤਾਂ ਇਹਨਾਂ ਨੇ ਸ਼ੁਰੂ ਕੀਤਾ, ਘੱਟੋ ਘੱਟ ਆਪਾਂ ਜਾ ਕੇ ਦੇਖੀਏ ਤਾਂ ਸਹੀ ਵੀ ਕਿੱਦਾਂ ਦਾ ਕੱਪੜਾ ਲੈ ਕੇ ਆਏ ਨੇ। ਪੁੱਤ ਕਹਿ ਤਾਂ ਤੂੰ ਸਹੀ ਰਹੀ ਆ, ਪਰ ਨਾ ਐਂ ਆਪਾਂ ਜਾਂਦੀਆਂ ਚੰਗੀਆਂ ਨਹੀਂ ਲੱਗਦੀਆਂ, ਮੈਨੂੰ ਨਹੀਂ ਠੀਕ ਜਿਹਾ ਲੱਗਦਾ। ਉਹ ਠੀਕ ਲੱਗਣ ਨੂੰ ਕੀ ਆ ਮੰਮੀ, ਆਪਾਂ ਆਪਦੀ ਦੁਕਾਨ 'ਤੇ ਜਾਣਾ, ਕਿਹੜਾ ਕਿਸੇ ਦੀ। ਜੇ ਤੁਸੀਂ ਨਹੀਂ ਨਾ ਜਾਣਾ ਫਿਰ ਮੈਂ ਇਕੱਲੀ ਹੀ ਜਾ ਆਉਂਗੀ, ਆਖਰ ਇਹਨਾਂ ਦਾ ਕੰਮ ਚਲਾਉਣ ਲਈ ਮੈਂ ਆਪਣੀਆਂ ਚੂੜੀਆਂ ਵੀ ਤਾਂ ਦਿੱਤੀਆਂ ਨੇ। ਪੁੱਤ ਹੁਣ ਮੈਂ ਤੈਨੂੰ ਕੀ ਕਹਾਂ, ਮੈਨੂੰ ਤਾਂ ਨਾ ਆਪਦੇ ਮੁੰਡੇ 'ਤੇ ਹੀ ਨਹੀਂ ਯਕੀਨ ਵੀ ਉਹਨੇ ਕੰਮ ਸ਼ੁਰੂ ਕੀਤਾ ਵੀ ਆ ਕਿ ਨਹੀਂ। ਮੰਮੀ ਜੀ ਦੱਸੋ ਨਾ, ਚੱਲੋਗੇ ਕਿ ਨਹੀਂ? ਪੁੱਤ ਆਪਾਂ ਨਾ ਕੱਲ੍ਹ ਨੂੰ ਚੱਲੇ ਆਵਾਂਗੇ, ਅੱਜ ਮੈਨੂੰ ਕੋਈ ਜ਼ਰੂਰੀ ਕੰਮ ਆ, ਪਹਿਲਾਂ ਮੈਂ ਉਹ ਘਰੇ ਆਵਾਂ। ਠੀਕ ਆ ਮੰਮੀ, ਜਿਵੇਂ ਤੁਸੀਂ ਕਹੋ। ਭੱਜਦਾ ਇਹਨੂੰ ਮੈਂ ਰੋਕ ਲਿਆ, ਕੱਲ੍ਹ ਨੂੰ ਮੈਂ ਇਹਨੂੰ ਕਿਵੇਂ ਰੋਕੂੰਗੀ, ਇਹਨੂੰ ਕੀ ਕਹੂੰਗੀ ਵੀ ਨਹੀਂ ਜਾਣਾ ਆਪਾਂ ਨੇ। ਦੁਕਾਨ ਤਾਂ ਬੰਦ ਪਈ ਆ, ਇਹਦਾ ਮਤਲਬ ਰੋਜੀ ਦੀਦੀ ਨੇ ਜੋ ਕਿਹਾ ਸੀ ਸੱਚ ਕਿਹਾ ਸੀ, ਤੇ ਮੰਮੀ ਵੀ ਤਾਂ ਹੀ ਨਹੀਂ ਆਏ, ਉਹਨਾਂ ਨੂੰ ਪਤਾ ਸੀ ਵੀ ਰਾਜ ਦੁਕਾਨ 'ਤੇ ਨਹੀਂ ਹੈਗੇ। ਸ਼ੈਲੀ ਕਿੱਥੇ ਜਾ ਕੇ ਆਈ ਆ? ਉਹ ਮੈਂ ਤੈਨੂੰ ਕੁਛ ਪੁੱਛਿਆ, ਕੀ ਗੱਲ ਹੋ ਗਈ, ਕਿੱਥੇ ਗਈ ਸੀ ਤੂੰ? ਮੰਮੀ ਉੱਥੇ ਜਾ ਕੇ ਆਈ ਆ ਜਿੱਥੇ ਤੁਸੀਂ ਜਾਣ ਤੋਂ ਮਨਾ ਕੀਤਾ ਸੀ। ਤੂੰ ਆਪਣੀ ਦੁਕਾਨ 'ਤੇ ਜਾ ਕੇ ਆਈ ਆ? ਹਾਂਜੀ ਮੰਮੀ, ਮੈਂ ਦੁਕਾਨ 'ਤੇ ਜਾ ਕੇ ਆਈ ਆ। ਕੀ ਗੱਲ ਮੰਮੀ, ਤੁਸੀਂ ਇਹ ਚਾਹੁੰਦੇ ਸੀ ਵੀ ਮੈਂ ਦੁਕਾਨ 'ਤੇ ਨਾ ਜਾਵਾਂ, ਜਾਂ ਫਿਰ ਮੈਂ ਇਹ ਕਹਾਂ ਵੀ ਤੁਸੀਂ ਮੇਰੇ ਮੂਹਰੇ ਸੱਚਾਈ ਆਉਣ ਤੋਂ ਡਰਦੇ ਸੀ? ਪੁੱਤ ਤੂੰ ਜੋ ਮਰਜ਼ੀ ਕਹਿ ਲਾ, ਮੈਥੋਂ ਨਾ ਇੱਕ ਵਾਰ ਗਲਤੀ ਨਹੀਂ ਹੋਈ, 100 ਵਾਰ ਗਲਤੀ ਹੋਈ ਆ। ਮੈਨੂੰ ਨਾ ਮੇਰੇ ਮੁੰਡੇ 'ਤੇ ਪਤਾ ਹੋਣ ਦੇ ਬਾਵਜੂਦ ਵੀ ਉਹ ਕੋਈ ਕੰਮ ਨਹੀਂ ਕਰ ਸਕਦਾ, ਫਿਰ ਵੀ ਨਾ ਮੈਂ ਉਹਨੂੰ ਤੇਰੀਆਂ ਜੁੜੀਆਂ ਵੇਚਣ ਨੂੰ ਕਹਿਤੀਆਂ। ਪਰ ਮੈਨੂੰ ਨਾ ਪੁੱਤ ਇਸ ਵਾਰ ਰਾਜ 'ਤੇ ਪੂਰਾ ਯਕੀਨ ਸੀ ਵੀ ਉਹ ਐਤਕੀ ਨਾ ਜੀ ਜਾਨ ਲਾ ਕੇ ਕੰਮ ਕਰੂਗਾ, ਪਰ ਮੈਨੂੰ ਨਹੀਂ ਪਤਾ ਸੀ। ਮੰਮੀ ਰਾਜ ਕੋਲ ਜੇ ਕੁਛ ਹੈ ਨਾ ਤਾਂ ਉਹਨੇ ਗੱਲਾਂ ਕਿਵੇਂ ਦੂਜੇ ਬੰਦਿਆਂ ਨੂੰ ਆਪਣੀਆਂ ਗੱਲਾਂ 'ਚ ਫਸਾਉਣਾ ਨਾ, ਉਹ ਉਹਨੂੰ ਚੰਗੀ ਤਰ੍ਹਾਂ ਆਉਂਦਾ। ਉਹੀ ਤਾਂ ਪੁੱਤ, ਮੈਂ ਵੀ ਨਾ ਉਹਦੀਆਂ ਗੱਲਾਂ 'ਚ ਫਸ ਕੇ ਤੇਰੇ। ਮੰਮੀ ਤੁਸੀਂ ਇਕੱਲੇ ਨਹੀਂ ਉਹਨਾਂ ਦੀਆਂ ਗੱਲਾਂ 'ਚ ਫਸੇ, ਉਹ ਫਸੀ ਤਾਂ ਮੈਂ ਵੀ ਹਾਂ। ਗਲਤੀ ਜੇ ਤੁਹਾਡੇ ਤੋਂ ਹੋਈ ਆ ਨਾ ਤਾਂ ਇਸ ਵਾਰ ਗਲਤੀ ਮੇਰੇ ਤੋਂ ਵੀ ਹੋਈ ਆ, ਜਿਹੜੀ ਮੈਂ ਇਹਨਾਂ ਦੀਆਂ ਗੱਲਾਂ 'ਤੇ ਵਿਸ਼ਵਾਸ ਕਰ ਬੈਠੀ। ਪਰ ਪੁੱਤ ਮੈਂ ਨਾ ਆਪਦੇ ਮੁੰਡੇ ਨੂੰ ਸੁਧਾਰਨਾ ਚਾਹੁੰਦੀ ਹਾਂ, ਜੇ ਉਹ ਨਾ ਸੁਧਰਿਆ ਤਾਂ ਉਹਦਾ ਕੀ ਬਣੂ, ਮੈਂ ਤਾਂ ਇਹੀ ਸੋਚ ਸੋਚ ਕੇ ਨਾ ਡਰੀ ਜਾਂਦੀ ਹਾਂ।
मम्मी इन्हां नूं ना आपां ने लाइन ते लैके ही आउणा, पर पहलां आपां इह पता करना भी इन्हां ने चूड़ियां ते कांटियां दा कीता की आ। मम्मी दी तुसी आज बैठो। मम्मी सत श्री अकाल। सत श्री अकाल पुत, तू कोई फोन ही नहीं कीता, मैं तो आ रही हां। आई हां मम्मी, फिर थोनू सरप्राइज नहीं देना सी। भाभी तू खड़ी की करदी आ, तेरी ननद आई आ कुछ खाण पीण नूं लैके आ। हाँ जी दीदी हुणी लैके आई। मम्मी तुसी मैनूं दस्सिया नहीं मैं अज कहे जी लग रही हां। पुत यह कांटे मम्मी यह कांटे तो मेरे आ। हाँ पुत ओही तो मैं देख रही हूँ। और रुको रुको बोलने तो पहले सोच तो लो, मेरे कांटियां नूं तुसी आपदे कांटे कही जाने हो। पर दीदी यह तो मेरे। ओ भाभी एक गल सुन, जे तेरे कांटे यह जने तो मैं यह जे बनवा नहीं सकती। बनवा सकते हो। ਉਹ ਮੈਨੂੰ ਤਾਂ ਤੁਹਾਡੇ ਕਾਂਟਿਆਂ ਦਾ ਨਾ ਡਿਜ਼ਾਈਨ ਹੀ ਬਹੁਤ ਪਸੰਦ ਸੀ, ਇਸ ਕਰਕੇ ਮੈਂ ਬਣਵਾਏ ਨੇ ਉਦਾਂ ਦੇ। ਅੱਛਾ ਪੁੱਤ ਇਹ ਤੂੰ ਬਣਵਾਏ ਨੇ? ਹਾਂਜੀ ਮੰਮੀ ਕੱਲ ਹੀ ਬਣ ਕੇ ਆਏ ਨੇ ਤੇ ਖੁਸ਼ੀ ਖੁਸ਼ੀ ਚ ਮੈਂ ਤੁਹਾਨੂੰ ਦਿਖਾਉਣ ਆ ਗਈ, ਪਰ ਮੈਨੂੰ ਲੱਗਦਾ ਤੁਹਾਡੇ ਤੋਂ ਮੇਰੀ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ। ਨਹੀਂ ਪੁੱਤ ਤੂੰ ਠੰਡੀ ਹੋ, ਪਾਣੀ ਪੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। चलो छड़ो इन्ना गल्ला नू, भाभी तू ना आए कर, तू भी आपदे कांटे पाके आ, फिर ना आपा दोने इको जहे जे कांटे पाके सेल्फी लवांगी। दीदी मैं रहन दे पुत, इहदे तां ना सांभ के रखे होए ने, इह तां ब्याह शादी नू ही पाउंदी आ। हां जी दीदी मम्मी बिलकुल सही कह रहे ने, मैं ब्याह शादी ते ही पाउनी आ। मैनू पता केड़े सांभ के रखे होए ने, ओह इहदे कांटे तां मैं पाए होए ने, फिर इह कित्थों कढ के पालूगी। मम्मी तुसी बैठ के गल्ला करो, इन्ने में चाह बना के लियानी आ। मम्मी वीरे दा काम कार सैट आ गया हुण? नहीं कादा सैट आ गया, मैनू तां इह नहीं समझ आउंदी इह मुंडा सुधरूगा कदों। मम्मी अहजा की हो गया, तुसी आए क्यों कह रहे हो? पुत राज ना छेली ने बड़ियां बड़ियां गल्लां करके ओहदियां चूड़ियां लै गया ते उहनां नूं बेच आया, ते कहिंदा सारे पैसे ना मैं कम च पाऊंगा। पर जदों ना अज शैली दुकान ते गई तो दुकान में जिंदा लग्या होया सी। पुछ ना पुत मैनू तो इन्नी शर्म आउंदी है ना, राज ने मैनू शैली ने नजरां च चुकाता। मम्मी जदों थोनू पता भी थोड़े मुंडे ने आज तक एक डक्का नहीं तोड़िया, फिर तुसी ओहदे ते विश्वास किवें कर लिया? पता नहीं पुत मेरी तो ना इस मुंडे ने मत मार रखी है, मैनू तो कुछ नहीं समझ लगती। कोई गल नहीं मम्मी तुसी टेंशन ना लो, ये तो हुण वीरे दी आपदी जिंदगी आ, वो उन्हें देखनी आ भी वह किवें जीउणी आ उन्हें किवें नहीं। मम्मी मैं तो थोनू एक गल यही कहनी आ भी जेडे थोड़े कोल थोड़े गहने ने ना तुसी वह सांभ लो, नहीं कुछ नहीं पता लगना वीरे ने कदों बेच वट खाने ने। वो थोनू एक गल कहां, मेरे कोल एक होर आइडिया भी हैगा, तुसी ना आपदे सारे गहने ना मैनू फड़ा दो, मैं सांभ के रख लूंगी। ओ मम्मी तुसी आए हैरानी नाल मैनू की देखदे हो, मैं कुछ गलत नहीं कहा, जे मेरे कोल होणगे ना तां सेफ रहणगे, नहीं तां इह समझो बस गए। बस कर कुड़िए मैं ना कदों दी सुणी जांदी आ, मैनू तां ऐ लगदा जिवें तू ही मेरे गहने ते हथ रखी बैठी आ। ओ मम्मी करती ना तुसी बगाने वाली गल, रखो आपदे गहने आपदे कोल, और जिस दिन वीरे ने सारे गहने बेचते ना पता तां थोनू उदणे लगू। ਭੈਣੇ ਤੂੰ ਆ ਜਾ ਵੀਰੇ, ਤੇਰੀਆਂ ਹੀ ਗੱਲਾਂ ਹੋ ਰਹੀਆਂ ਨੇ, ਗੱਲਾਂ ਨਹੀਂ ਐਂ ਕਹੋ ਤਾਰੀਫਾਂ। ਰਾਜ ਤੂੰ ਕਿੱਥੇ ਗਿਆ ਸੀ? ਮੰਮੀ ਮੈਂ ਕਿੱਥੇ ਜਾਣਾ ਸੀ, ਮੈਂ ਤਾਂ ਦੁਕਾਨ ਤੇ ਹੀ ਸੀ। ਫੇਰ ਝੂਠ, ਉਹ ਕੋਈ ਨਾ ਕੁੜੀ ਨੂੰ ਚਲੀ ਜਾਣ ਦੇ, ਤੇਰੇ ਨਾਲ ਤਾਂ ਮੈਂ ਫੇਰ ਗੱਲ ਕਰੂੰ। ਭੈਣ ਨੇ ਤਾਂ ਜਮੀ ਸ਼ਰਮ ਲਾਤੀ, ਉਹ ਸ਼ੈਲੀ ਦੇ ਕਾਂਟੇ ਪਾ ਕੇ ਇੱਥੇ ਹੀ ਆ ਗਈ। ਉਹ ਮੰਮੀ ਆ ਜਾ ਕੇ ਦੇਖਿਓ ਭਾਬੀ ਨੂੰ ਹਜੇ ਤੱਕ ਚਾਹ ਵੀ ਨਹੀਂ ਲੈ ਕੇ ਆਈ ਹੈਗੀ। ਮੈਂ ਦੇਖਦੀ ਹਾਂ।
की गल भैने, मैं ना तेनू यह कांटे संभन नू दिते सी, तू इत्थे पा के आ गई। ना तू केड़े कांटे दिते मैनू, केड़े कांटियां दी गल करी जाना वीरे, जरूर ना तेनू कोई गलत फहमी होगी, ये कांटे तो मेरे आ, मैं बनवाया। भैने मैनू झूठ ना बोल, तू चुप करके ना मेरे कांटे मैनू वापस कर दे, मैं आप ही सांभ लूं। मुड़ मुड़ के फिर ओही गल, जो तेनू एक बारी कहता ना कि कांटे मेरे ने तेरे नहीं। भैने मैनू लगता तू भुल गई, मैं ना तेनू यह कांटे तेरे घरे जाके तेनू फड़ा के आया सी, सामण वास्ते दे के आया सी तेनू। वीरे मैनू तो कुछ याद नहीं भी तू कदों मैनू कांटे सामभ के रखण वास्ते दे के आया सी। मम्मी नू याद होना, मैं ना मम्मी नू पुछदी आ। मम्मी वो इत्थी चुप कर जा मेरी भैने, वो इन्हां नू थोड़ी पता है भी मैं कांटे तेनू सामभ नू दे के आया, इन्हां नू तो मैं आए दस्सिया है भी मैं कांटे दे चूड़ियां बेचदी आ। वीरे तू जिन्नी छेती इस गल नू मान ले ना, तेरे वास्ते उन्ना ही चंगा भी तू मैनू कोई कांटे दे के आया सी, हुण ना ये कांटे मेरे ने, ये तेरे नहीं, तू इन्हां नू हुण भुल जा। भैने आए किवें? वीरे जे ना तू मैनू आई तंग किया, मैं मम्मी ते भाभी नू दस देना भी तू उन्हां ना किवें ठगियां मारदा फिरदा, फिर जो तेरा हाल होना ना उहदा जिम्मेवार तू खुद होएगा। भैने तेरी नीयत खराब होगी, तू जिहड़ा कुछ मेरे नाल कर रही है ना यह बिल्कुल ठीक नहीं हैगा। वीरे मैनू ना तू सही गलत ना सिखा, जे तू चलाक आ ना मैं तेरे तो वध चलाक आ। ओ मैं तेरी ओ भैण आ, हुण फैसला ना तेरे हाथ आ कि तू की चाहना। वीरे जिहड़ी चीज एक बारी मेरे कोल आ जांदी आ ना तो ओह मेरी हो जांदी आ, जिवें कि आ कांटे। भैणे तू आपदे भरा नू धोखा दे रही है। वीरे मैं तां तैनू कल्ले नू धोखा दे रही हां, पर तू सारे टब्बर नू धोखा दे जाना। मैनू लगदा ना अज तुसी मैनू चाह नहीं पिआउणी, मैं तां चलदी आ। वीरे तू ना मम्मी नू दस दी। कुड़िए तू किधर नू चली? मम्मी मैं ना बेली नहीं हैगी, मैं मसा टाइम कढ के थोनू मिलना आई सी, भाभी ने तां चाह बनाउण नहीं बरे लाते। दीदी चाह तां तैयार आ, तुसी चाह पीवो। मम्मी मैं चलिया, मेरे ना एक काम याद आया। मम्मी इन्हां नू की हो गया, ये आए क्यों चले गए? कुछ नहीं भाभी, कम्मा दी वाली टेंशन ले फिरदा। चलो कोई ना दीदी, तुसी बैठ के चाह पियो, आ जाओ। चंगा मम्मी हुण मैं चलदी हाँ, मैनू ही नहीं सुख्या होया भी हर वारी मैं ही थोनू मिलना वा, कदे आप भी गेड़ा मार लिया करो। हाँ पुत, इस बार ना मैं ते शैली दोवें आवांगी। चंगा मम्मी मैं चलदी हाँ, मेरी ना सस उड़ीकदी होनी घर। मम्मी राज ना देख लो, बिना दसे फिर चले गए, पता नहीं कित्थे गए ने। भैने तू मेरे नाल बहुत माड़ी कीती है, मैं तेरे ते विश्वास करके तेनू कांटे दिते सी भी तू सामभ के रखेंगी, पर तू तू मैनू बदले च की दिता, धोखा। हुण नहीं मैं तेनू बख्शदा, मेरे नाल कीते होए धोखे दे ना मैं तेरे नाल गिन गिन बदले लूं, जे बज सकदी है ना तां बज लै। शुक्र है रब्बा ये मेरा सुपना सी। हाय हाय जे मेरा सुपना सच हो गया फिर, जे वीरे ने बदला लैण दे मारे ने मेरा गला गुला घोटता। नहीं नहीं मैं कि पुट्ठा सीधा सोची जानी हाँ, वह नहीं ऐ कर सकता है। नाले मैं तो कांटे सांभे हुए ने, जे वीरे कोल हुंदे उन्हें तो कदों के बेचवट खाने सीगे। नाले ये तो सुपना, सुपने भी कदे सच हुंदे ने। मैं भी एवें वादू की टेंशन लई बैठी हाँ। हैं फोन, अज इहदा कित्थों फोन आ गया? हैलो भाभी की हाल ने? बड़े चिरां बाद हाल चाल पुछण नूं फोन कीता, सुख शांत तां है? हाँ जी हाँ जी भाभी, मैं तो ऐ कहती सी जेडे तुसी ओ कांटे पाए हुए सी ना ओ बड़े ही सोहने सी। अच्छा मेरे चबूली वाले कांटियां दी गल कर रही है, पर इनू किवें पता लग गया? भाभी तू की सोचदी है भी मैनू किवें पता लग गया? मैं तो तेरी फोटो फेसबुक ते पाई देखी सी, मैं लाइक भी किया सी, शायद तू देखिया नहीं। अच्छा ओ वाले कांटियां दी गल कर रही हां? ਉਹ ਤਾਂ ਅਸਲੀ ਨੇ। ਅੱਛਾ ਭਾਬੀ ਫਿਰ ਉਹ ਕਿੰਨੇ ਕਦੇ ਬਣੇ ਨੇ?
किन्ने दे बने ने? ए ता नहीं मैनू पता हैगा। ए ता ना मेरी भाभी ने मैनू मेरे बर्थडे ते गिफ्ट दिते ने। आ हुण मेरा बर्थडे नहीं निकल के गया, उदों दे के गए ने। वाह भाभी, फिर ता मेरी भाभी नालों तेरी भाभी बहुत वधिया। नहीं तू मेरा कंपैरिजन मेरी भाभी नाल कर रही है। भाभी तू जो मर्जी समझ लै, मुकदी गल ए है जिवें तेरी भाभी ने तेनू तेरे बर्थडे ते झमूली वाले कांटे पाए ने ना, ਉਵੇਂ ਹੁਣ ਮੈਨੂੰ ਵੀ ਮੇਰੇ ਬਰਥਡੇ ਤੇ ਝਮੁੱਲੀ ਵਾਲੇ ਕਾਂਟੇ ਚਾਹੀਦੇ ਨੇ। ਨਾ ਹੁਣ ਤੂੰ ਮੇਰੀ ਰੀਸ ਕਰੇਂਗੇ? ਰੀਸ ਨਹੀਂ ਭਾਬੀ, ਗਿਫਟ ਮੰਗ ਰਹੀ ਆ, ਉਹ ਵੀ ਆਪਣੀ ਪਸੰਦ ਦਾ। ਕੀ ਗੱਲ, ਹੁਣ ਮੈਨੂੰ ਉਹ ਵੀ ਨਹੀਂ ਲੈ ਕੇ ਦੇਉਂਗੇ? ਅਸੀਂ ਨਹੀਂ ਦਿੰਦੇ ਨਾ, ਸਾਡੇ ਕੀ ਪੈਸੇ ਝਾੜਾਂ ਤੇ ਲੱਗੇ ਹੋਏ ਨੇ, ਵੀ ਜੋ ਵੀ ਗੱਲ ਤੂੰ ਮੂੰਹੋਂ ਕੱਢੇਂਗੀ ਅਸੀਂ ਨਾਲ ਦੀ ਨਾਲ ਤੈਨੂੰ ਹਾਜ਼ਰ ਕਰ ਦਾਂਗੇ। ਅੱਛਾ ਭਾਬੀ, ਇਹ ਗੱਲ ਹੈ, ਮੈਂ ਹੁਣੇ ਲਾਉਂਦੀ ਹਾਂ ਮੰਮੀ ਨੂੰ ਫੋਨ ਤੇ ਉਹਨਾਂ ਨੂੰ ਦੱਸਦੀ ਹਾਂ ਵੀ ਭਾਬੀ ਮੈਨੂੰ ਗਿਫਟ ਦੇਣ ਤੋਂ ਮਨਾ ਕਰ ਰਹੀ ਹੈ। ਮਨਾ ਕਰਦੀ ਆ ਤਾਂ ਕਰਦੀ ਆ, ਮੈਂ ਨਹੀਂ ਦੇਣੇ ਤੈਨੂੰ ਕੋਈ ਸੋਨੇ ਦੇ ਕਾਂਟੇ ਕੂੰਟੇ। ਨਾ ਫੇਰ ਭਾਬੀ, ਤੂੰ ਕਿਸੇ ਹਿਸਾਬ ਨਾਲ ਆਪਣੀ ਭਾਬੀ ਤੋਂ ਕਾਂਟੇ ਲਏ ਨੇ? ਨਾਲੇ ਜਿੱਥੋਂ ਤੱਕ ਮੈਨੂੰ ਪਤਾ ਹੈ, ਤੇਰੇ ਜਨਮ ਦਿਨ ਤੇ ਤੇਰੇ ਪੇਕਿਆਂ 'ਚ ਕੋਈ ਨਹੀਂ ਆਇਆ, ਤਾਂ ਫੇਰ ਇਹ ਝਮੁੱਲੀ ਵਾਲੇ ਕਾਂਟੇ ਤੇਰੇ ਕੋਲੋਂ ਕਿੱਥੋਂ ਆਏ? ਨਾ ਤੂੰ ਕੋਈ ਵੱਡੀ ਅਫਸਰ ਨਹੀਂ ਆ ਜੋ ਤੂੰ ਮੇਰੇ ਤੇ ਇਨਕੁਆਇਰੀ ਕਰਨ ਬੈਠੀ ਆ। ਨਾਲੇ ਵੈਸੇ ਵੀ ਜੋ ਤੂੰ ਪੁੱਛਣਾ ਚਾਹੁੰਦੀ ਆ ਨਾ, ਮੈਂ ਤੈਨੂੰ ਦੱਸਣਾ ਠੀਕ ਨਹੀਂ ਸਮਝਦੀ। ਉਹ ਭਾਬੀ ਠੀਕ ਤਾਂ ਤੂੰ ਇਹ ਗੱਲ ਤਾਂ ਸਮਝੇਂਗੀ ਜੇ ਇਹ ਗੱਲ ਸੱਚੀ ਹੋ। ਇਹ ਕਾਂਟੇ ਤੈਨੂੰ ਤੇਰੇ ਪੇਕਿਆਂ ਨੇ ਨਹੀਂ ਪਾਏ, ਇਹ ਤੂੰ ਚੋਰੀ ਕੀਤੇ ਨੇ। ਨਹੀਂ ਤੈਨੂੰ ਪਤਾ ਵੀ ਹੈ ਤੂੰ ਕੀ ਕਹਿ ਰਹੀ ਆ? ਹਾਂ ਭਾਬੀ, ਮੈਂ ਜੋ ਕਹਿ ਰਹੀ ਹਾਂ ਸਹੀ ਕਹਿ ਰਹੀ ਹਾਂ, ਮੇਰੀ ਇਨਫੋਰਮੇਸ਼ਨ ਬਿਲਕੁਲ ਠੀਕ ਹੈ। ਉਹ ਅਸਲ 'ਚ ਮੈਨੂੰ ਤੇਰੇ ਭਰਾ ਦਾ ਫੋਨ ਆਇਆ ਸੀ ਤੇ ਉਹਨੇ ਮੈਨੂੰ ਸਾਰੀ ਗੱਲਬਾਤ ਦੱਸੀ ਕਿ ਕਿਵੇਂ ਤੂੰ ਆਪਣੇ ਹੀ ਘਰ ਚੋਰੀ ਕਰਕੇ ਇਹ ਕਾਂਟੇ ਲੈ ਕੇ ਆਈ ਹੈ ਤੇ ਆਪਦੀ ਮਾਂ ਤੇ ਭਾਬੀ ਨੂੰ ਤੂੰ ਕਹਿੰਦੀ ਹੈ ਕਿ ਇਹ ਕਾਂਟੇ ਤੂੰ ਸੁਨਿਆਰੇ ਕੋਲੋਂ ਬਣਵਾਏ ਨੇ। ਹੁਣ ਚੁੱਪ ਕਿਉਂ ਹੈ? ਉਂਝ ਤਾਂ ਤੇਰੇ ਕੋਲ ਸਾਰੀਆਂ ਗੱਲਾਂ ਦੇ ਜਵਾਬ ਨੇ, ਇਸ ਚੋਰੀ ਬਾਰੇ ਤੂੰ ਕੁਝ ਨਹੀਂ ਬੋਲੇਂਗੀ? ਉਹ ਮੈਂ ਕੋਈ ਚੋਰੀ ਚੋਰੀ ਨਹੀਂ ਕੀਤੇ, ਮੈਂ ਸੱਚ ਕਹਿੰਦੀ ਹਾਂ। ਉਹ ਤਾਂ ਭਾਬੀ ਹੁਣ ਮੈਂ ਕੁਛ ਨਹੀਂ ਸੁਣਨਾ, ਚੁੱਪ ਕਰਕੇ ਮੇਰੇ ਜਨਮ ਦਿਨ ਤੇ ਝਮੁੱਲੀ ਵਾਲੇ ਕਾਂਟੇ ਲੈ ਆਇਓ, ਨਹੀਂ ਤਾਂ ਮੈਂ ਸਾਰੇ ਰਿਸ਼ਤੇਦਾਰਾਂ 'ਚ ਤੁਹਾਡਾ ਇਹੋ ਜਿਹਾ ਜਲੂਸ ਕੱਢੂੰਗੀ ਕਿ ਤੁਸੀਂ ਜ਼ਿੰਦਗੀ ਭਰ ਯਾਦ ਰੱਖੋਗੇ। ਉਹ ਗੱਲ ਤਾਂ ਸੁਣ, ਬਸ ਹੁਣ ਮੈਂ ਕੁਝ ਨਹੀਂ ਸੁਣਨਾ, ਜੋ ਮੈਂ ਕਿਹਾ ਉਹ ਯਾਦ ਰੱਖਿਓ। ਫੋਨ ਕੱਟ ਤਾ? ਹਾਏ ਰੱਬਾ, ਮੇਰਾ ਤਾਂ ਸੁਪਨਾ ਹੀ ਸੱਚ ਹੋ ਗਿਆ, ਵੀਰੇ ਨੇ ਤਾਂ ਮੇਰੀ ਨਣਦ ਨੂੰ ਫੋਨ ਕਰਕੇ ਭੜਕਾਤਾ। ਜੇ ਮੈਂ ਕਾਂਟੇ ਨਾ ਲੈ ਕੇ ਗਈ ਉਹਨੇ ਤਾਂ ਸਾਰੇ ਰਿਸ਼ਤੇਦਾਰਾਂ 'ਚ ਮੇਰੀ ਬੇਇੱਜ਼ਤੀ ਕਰ ਦੇਣੀ ਆ। ਪਰ ਗਲਤੀ ਤਾਂ ਮੇਰੀ ਆ, ਜਦੋਂ ਵੀਰਾ ਕਾਂਟੇ ਲੈ ਕੇ ਆਇਆ ਸੀ ਤਾਂ ਮੈਨੂੰ ਨਾਲ ਦੀ ਨਾਲ ਹੀ ਮੰਮੀ ਅਤੇ ਭਾਬੀ ਨੂੰ ਦੱਸ ਦੇਣਾ ਚਾਹੀਦਾ ਸੀ, ਪਰ ਆਪਣੇ ਲਾਲਚ ਕਾਰਨ ਨਾ ਮੈਂ ਗਲਤ ਸਟੈਪ ਚੱਕ ਬੈਠੀ। ਹੁਣ ਸਮਝ ਨਹੀਂ ਲੱਗਦੀ ਵੀ ਮੈਂ ਕਰਾਂ ਤਾਂ ਕੀ ਕਰਾਂ। ਕਰਨਾ ਕੀ ਆ? ਆ ਨਣਦ ਨੂੰ ਤਾਂ ਨਾ ਮੈਂ ਬਾਅਦ ਵਿੱਚ ਵੀ ਦੇਖ ਲੂੰਗੀ, ਪਹਿਲਾਂ ਨਾ ਮੈਂ ਆਪਦੀ ਗਲਤੀ ਸੁਧਾਰਾਂ। ਉਹ ਸ਼ੈਲੀ ਕਿੱਧਰ ਮਰ ਗਈ? ਪਾਣੀ ਲਿਆ ਕੇ ਦੇ। ਰਾਜ, ਆ ਕਿਵੇਂ ਬੋਲਦਾ ਤੂੰ ਸ਼ੈਲੀ ਨੂੰ? ਮੰਮੀ ਮੈਨੂੰ ਨਾ ਬੁਲਾ ਹਜੇ, ਮੇਰਾ ਨਾ ਦਿਮਾਗ ਖਰਾਬ ਹੋਇਆ ਹੋਇਆ ਅੱਜ। ਬੇ ਬੰਦਾ ਬਣ ਕੇ ਨਾ ਪਹਿਲਾਂ ਮੈਨੂੰ ਗੱਲ ਦੱਸ ਵੀ ਗੱਲ ਕੀ ਹੋਈ ਆ। ਮੰਮੀ ਮੈਂ ਤੁਹਾਨੂੰ ਕਹੀ ਜਾਂਦਾ ਨਾ ਮੈਨੂੰ ਨਾ ਬੁਲਾਓ ਹਜੇ, ਜਾ ਕੇ ਆਪਦਾ ਕੰਮ ਕਰ ਲਓ। ਰਾਜ, ਤੁਸੀਂ ਮੰਮੀ ਨੂੰ ਐਂ ਕਿਵੇਂ ਬੋਲ ਸਕਦੇ ਹੋ? ਆ ਜਾ, ਤੇਰੀ ਵੀ ਕਮੀ ਸੀ, ਆ ਗਈ ਮਾਂ ਦੀ ਚਮਚੀ। ਪੁੱਤਰ ਜੀ, ਇਹ ਕੀ ਬੋਲੀ ਜਾਂਦੇ ਹੋ? ਇਹ ਮਾਂ ਦੀ ਚਮਚੀ ਨੀ, ਇਹ ਤਾਂ ਮਾਂ ਦੀ ਧੀ ਆ। ਹਾਂ, ਇਹੀ ਤੁਹਾਡੇ ਲਈ ਸਾਰਾ ਕੁਛ ਹੈ, ਮੈਂ ਤਾਂ ਤੁਹਾਡੇ ਲਈ ਕੋਈ ਮਾਇਨੇ ਰੱਖਦਾ ਹੀ ਨਹੀਂ। ਆ ਲਓ ਜੀ, ਪਹਿਲਾਂ ਪਾਣੀ ਲੈ ਲਓ। ਮੰਮੀ ਤੁਹਾਡੀਆਂ ਨਜ਼ਰਾਂ 'ਚ ਤਾਂ ਨਾ ਮੇਰੀ ਕੋਈ ਅਹਿਮੀਅਤ ਹੀ ਨਹੀਂ, ਤੁਸੀਂ ਤਾਂ ਜਦ ਦੇਖੋ ਛੱਲੀ ਛੱਲੀ ਕਰਦੇ ਰਹਿਣੇ ਹੋ। ਆਹੀ ਤਾਂ ਮੈਂ ਤੁਹਾਨੂੰ ਕਹਿਣਾ, ਮੈਂ ਤਾਂ ਤੁਹਾਡੇ ਲਈ ਕੋਈ ਮਾਇਨੇ ਨਹੀਂ ਰੱਖਦਾ। ਪੁੱਤ, ਕਿਹੜੇ ਮਾਇਨਿਆਂ ਦੀ ਤੂੰ ਗੱਲ ਕਰਦਾ? ਮਾਂ ਨੂੰ ਤਾਂ ਤੂੰ ਨਹੀਂ ਪੁੱਛਦਾ, ਜਦੋਂ ਮੈਨੂੰ ਕੋਈ ਸਵਾਲ ਪੁੱਛ ਲਓ ਉਹਦੇ ਤੇਰੇ ਕੋਲ ਜਵਾਬ ਨਹੀਂ। ਤੁਹਾਨੂੰ ਪਤਾ ਵੀ ਆ ਤੁਸੀਂ ਘਰ ਘੱਟ ਤੇ ਬਾਹਰ ਜ਼ਿਆਦਾ ਰਹਿੰਦੇ ਹੋ, ਉਹ ਦੁਕਾਨ ਵੀ ਕਈ ਦਿਨਾਂ ਤੋਂ ਤੁਹਾਡੀ ਬੰਦ ਹੀ ਪਈ ਆ। ਨਾ ਹੁਣ ਦੱਸ ਤੂੰ, ਤੇਰੀ ਦੁਕਾਨ ਕਿਉਂ ਬੰਦ ਪਈ ਆ? ਜਿਹੜਾ ਤੈਂ ਦੁਕਾਨ 'ਚ ਮਾਲ ਪਾਇਆ ਸੀ ਉਹ ਕਿੱਥੇ ਹੈ? ਮਾਲ? ਉਹ ਮਾਲ ਤਾਂ ਦੁਕਾਨ 'ਚ ਹੀ ਹੈ, ਤੁਹਾਨੂੰ ਕਿਹਨੇ ਕਿਹਾ ਨਾਲੇ ਦੁਕਾਨ ਬੰਦ ਪਈ ਹੈ? ਰੋਜ਼ ਤਾਂ ਮੈਂ ਖੋਲਦਾ ਦੁਕਾਨ, ਉਹੀ ਝੂਠ ਬੋਲੀ ਜਾਂਦੇ ਹੋ, ਪਤਾ ਨਹੀਂ ਕਿਹਦੀਆਂ ਗੱਲਾਂ 'ਚ ਆ ਜਾਂਦੇ ਹੋ। ਨਾ ਆਹ ਮੂੰਹ ਕਿਉਂ ਬਰਾਂ ਨੂੰ ਘੁਮਾਇਆ? ਜੇ ਤੂੰ ਸੱਚਾ ਹੁੰਦਾ ਨਾ ਤਾਂ ਅੱਖਾਂ 'ਚ ਅੱਖ ਪਾ ਕੇ ਗੱਲ ਕਰਦਾ। ਉਹ ਮੰਮੀ ਬਸ ਕਰੋ, ਤੁਸੀਂ ਮੈਨੂੰ ਐਂ ਦੱਸੋ ਤੁਹਾਨੂੰ ਕਿਹਨੇ ਕਿਹਾ ਵੀ ਦੁਕਾਨ ਬੰਦ ਰਹਿੰਦੀ ਹੈ?
जी मैं ही गई सी थोड़ी दुकान ते, कल परसों ही जाके आई हाँ, तो दुकान ना थोड़े बंद पई सी। थोनू याद भी हो भी मेरे जीजा जी भी आके गए सी थोड़े कोले दुकान ते, ते उस दिन दुकान ते ना कोई कपड़ा सी ते ना ही कुछ होर, ते तुसी उन्हां नू कहा सी कि तुसी दुकान किराए ते चढ़ाउणी आ। हुण बोल, हुण तू की बोलेगा? कहना की है मम्मी, मैं कोई कपड़े का काम नहीं पाया, मैं मानदा, पर मैं ता ए सोच के चुप कर गया भी जे थोनू दसदा तुसी टेंशन ले जाओगे। राज, तेरे हुंदे कोई टेंशन तो बगैर किवें रह सकदा, तू तो टेंशन दी जड़ आ। आओ हुण सारे झमेलियां दी जड़ मैं आ ना, हुण सारे कलेश मेरे करके पैंदे ने, समझ गए ना? हुण मैनू तैनू समझाउण दी कोई लोड़ नहीं, हुण मैनू एक गल दस, तू जेड़े गहने बेच के आया ओदे पैसे किथे ने? पैसे? ओ मम्मी मैं थोनू की दसा, मेरी तां किस्मत ही माड़ी है, मैं जेड़े भी काम नू हथ पाउणा बस ओह च घट ही घटा। ओ मैं नहीं हुण तेरियां बेतुकियां जिहियां गल्लां सुणनियां, तू ना मैनू साफ साफ दस दे पैसे है किथे। ओही तां दस रिहा मम्मी, जदों मैं कपड़िआं दा माल खरीदण गया ना उदों मेरी जेब च पैसे सीगे, माल मुल खरीद के जदों मैं पैसे देण लग्गिआ जदों मैं जेब च हथ मारिआ उदों पैसे गायब। बस मम्मी उदों बाद मैनू कोई समझ ही नहीं लगी भी पैसे गए तां गए किथे। राज, तुसी फिर झूठ बोल रहे हो। वे मुंडिया, तू लखां दी रकम गमोया आ। मम्मी गमो नहीं, मैं तो आप ही नहीं पता लग गया पैसे मेरे तो किवें डिग गए। हाय रब्बा, ए मुंडे दा नहीं सारी उम्र कुछ भी बनना। नहीं मम्मी, आए ना तुसी कहो। मम्मी मैं तो कम करना चाहना पर मेरी किस्मत ओही मेरा साथ नहीं दिंदी। पुत्तर जी, कम तो तुसी कोई करके राजी नहीं, किस्मत भी थोड़ा ता ही साथ देगी जे तुसी कोई कम करोगे। मम्मी जी, कम तो मैं करना चाहना पर तुसी मैं एक चांस, बस एक चांस होर दियो, मैं थोनू पैसे कमा के दिखाऊंगा। वे कम लिए तेन पैसे दिते दी, सारे पैसे तो डबोते, हुण मैं तेन कितों होर पैसे देवां? मम्मी तू मेरी माँ है ना, तेरे लिए भी तो सारिया गलों का हल है, बस एक चांस होर। मम्मी बस आखिरी बारी, बस आखिरी बारी तुसी मेरी मदद कर दो, मैं ना थोनू पक्का कम करके दिखाऊंगा। लास्ट बारी? और तेरी मैं मदद किवें करदा, हुण तां मेरे कोल कुछ बचिया ही नहीं तेनू देण वास्ते। लै मम्मी तू आ कहीं जी गल्लां करी जानी है, हाँ देख आ सोने की चूड़ी है तो हैगी है, तू मैनू आ दे देना एक बारी। मम्मी तुसी मैनू आ सोने की चूड़ी दे दो ना, एनू बेच के मैं पैसे कम च पा लूंगा। दे दो मम्मी हुण चूड़ी। मैनू ना तेरी खोटी नीत तो ही समझ लेना चाहिए सी भी तू कदे भी आपदी हरकतों तो बाज नहीं आ सकता। मम्मी चूड़ी नहीं देनी ना सही, पर एदे सामने बेइज्जती तो मेरी ना करो। अब पुत दे प्यार च ना अन्नी होई मैं, पता नहीं क्यों तेरियां गल्लां ते विश्वास करदी रही। मैनू तो ना अज पता लग्या भी किवें तेरे अर्गे पुत मां प्यो नू खूंजे लाउंदे ने। कोई लोड़ नहीं तेनू कम करन दी, चुप करके ना घरे बह जा। आ की कह रहे हो मम्मी तुसी, जे मैं घरे बह गया फिर अपने घर का खर्चा किवें चलू? पुत मैनू लगदा भी तेनू ना कोई गलत फहमी होगी भी तेरे पैसे ना घर का खर्चा चलदा। ਉਹ ਘਰ ਦਾ ਖਰਚਾ ਤਾਂ ਮੇਰੇ ਛੋਟੇ ਪੁੱਤ ਦੀ ਕਮਾਈ ਦੇ ਨਾਲ ਚੱਲਦਾ, ਉਹ ਨਾ ਵਿਚਾਰਾ ਮੈਨੂੰ ਮਹੀਨੇ ਨਹੀਂ ਮਹੀਨੇ ਬਾਹਰੋਂ ਪੈਸੇ ਭੇਜਦਾ। ਨਾਲੇ ਨਾ ਹੁਣ ਤੂੰ ਮੇਰਾ ਫੈਸਲਾ ਸੁਣ ਲਾ, ਹੁਣ ਤੂੰ ਨਹੀਂ ਕੰਮ ਕਰੇਗਾ, ਛੇਲੀ ਨੌਕਰੀ ਕਰੂਗੀ। ਮੰਮੀ ਮੈਂ? ਹਾਂ ਧੀਏ ਤੂੰ ਇਹ ਨੌਕਰੀ ਕਰੂਗੀ? ਉਹ ਮੰਮੀ ਰਹਿਣ ਦਿਓ, ਉਹ ਇਹ ਤਾਂ ਘਰ ਦੇ ਕੰਮ ਕਰ ਲੈਣਾ, ਇਹੀ ਬਹੁਤ ਹੈ। ਕਿਉਂ ਕਿਉਂ ਨਹੀਂ ਹੋਣੀ ਨੌਕਰੀ? ਉਹ ਪੜ੍ਹੀ ਲਿਖੀ ਆ, जे चाह ना मिनट च नौकरी मिल जानी है मेनू। ओ तू तू बिच बोल ही ना, ओ तू घर दे काम ही कर ले, ओही बहुत है,
ਆਈ ਵੱਡੀ ਨੌਕਰੀ ਵਾਲੀ ਮੈਨੂੰ ਲੱਗਦਾ ਨਾ ਤੁਹਾਨੂੰ ਹੁਣ ਨੌਕਰੀ ਕਰਕੇ ਦਿਖਾਉਣੀ ਪੈਣੀ ਆ ਉਹ ਤੂੰ ਘਰੋਂ ਪਹਿਲਾਂ ਪੈਰ ਤਾਂ ਪੱਟ ਕੇ ਦਿਖਾ ਵੱਡੀ ਆਈ ਨੌਕਰੀ ਵਾਲੀ ਮੈਂ ਕਿਹਨੂੰ ਦਿੰਦਾ ਤੂੰ ਧਮਕੀ ਜਿਹੀ ਇਹਦੀ ਮਾਂ ਇਹਦੇ ਨਾਲ ਆ ਇਹ ਤਾਂ ਕਰੂਗੀ ਨੌਕਰੀ ਉਹ ਜੇ ਤੂੰ ਰੋਕ ਸਕਦਾ ਨਾ ਤਾਂ ਰੋਕ ਕੇ ਦਿਖਾ ਚਮਲਾ ਲਓ ਸਿਰ ਤੇ ਚਾੜ ਲਓ ਹੋਰ ਜਦੋਂ ਤੁਹਾਡੇ ਹੱਥਾਂ ਚੋਂ ਨਿਕਲ ਗਈ ਨਾ ਪਤਾ ਤਾਂ ਤੁਹਾਨੂੰ ਉਦੋਂ ਹੀ ਲੱਗੂਗਾ ਮੈਨੂੰ ਤਾਂ ਨਾ ਜਦੋਂ ਪਤਾ ਲੱਗਣਾ ਉਦੋਂ ਲੱਗ ਹੀ ਜਾਣਾ ਤੂੰ ਨਾ ਆਪਦੀ ਫਿਕਰ ਕਰ ਕੋਈ ਨੀ ਪਛਤਾਇਓ ਫਿਰ ਸ਼ਵਨੀਤ ਦਾ ਫੋਨ ਹੈਲੋ ਹਾਂ ਪੁੱਤ ਕੀ ਹਾਲ ਆ ਮੰਮੀ ਵਧੀਆ ਤੁਸੀਂ ਸੁਣਾਓ ਮੈਂ ਵੀ ਵਧੀਆ ਤੂੰ ਦੱਸ ਕਿਵੇਂ ਯਾਦ ਕੀਤਾ ਆਪਦੀ ਮਾਂ ਨੂੰ ਮੰਮੀ ਹੋਈ ਤਾਂ ਮੇਰੇ ਤੋਂ ਬਹੁਤ ਵੱਡੀ ਗਲਤੀ ਆ ਮੈਂ ਮਾਫ਼ੀ ਮੰਗਦੀ ਹਾਂ ਤੁਹਾਡੇ ਤੋਂ ਮਾਫ਼ੀ ਪੁੱਤ ਕਿਹੜੀ ਗੱਲ ਦੀ ਮੰਮੀ ਜਿਹੜੇ ਉਸ ਦਿਨ ਮੈਂ ਕਾਂਟੇ ਪਾਏ ਹੋਏ ਸੀ ਨਾ ਉਹ ਮੇਰੇ ਨਹੀਂ ਸੀ ਭਾਬੀ ਦੇ ਸੀ ਕੀ ਕਿਹਾ ਉਹ ਤੂੰ ਤਾਂ ਕਹਿੰਦੀ ਸੀ ਮੈਂ ਨਵੇਂ ਬਣਵਾਏ ਨੇ ਨਹੀਂ ਮੰਮੀ ਉਹ ਨਵੇਂ ਨਹੀਂ ਸੀ ਉਹ ਭਾਬੀ ਦੇ ਹੀ ਸੀ ਪਰ ਪੁੱਤ ਮੈਨੂੰ ਤਾਂ ਇਸ ਗੱਲ ਤੇ ਹੈਰਾਨੀ ਹੋ ਰਹੀ ਹੈ ਛੇਲੀ ਨੇ ਤਾਂ ਰਾਜ ਨੂੰ ਵੇਚਣ ਨੂੰ ਦਿੱਤੇ ਸੀ ਕਾਂਟੇ ਉਹ ਤੇਰੇ ਕੋਲ ਕਿੱਥੋਂ ਆ ਗਏ ਮੰਮੀ ਦਰਅਸਲ ਨਾ ਬੀਰਾ ਉਹ ਕਾਂਟੇ ਮੈਨੂੰ ਸਾਂਭ ਕੇ ਰੱਖਣ ਨੂੰ ਦੇ ਕੇ ਗਿਆ ਸੀ ਵੀ ਜਦੋਂ ਉਹਨੂੰ ਪੈਸਿਆਂ ਦੀ ਲੋੜ ਹੋਈ ਉਹ ਉਹਨਾਂ ਨੂੰ ਵੇਚ ਕੇ ਪੈਸੇ ਲੈ ਲੂਗਾ ਹਾਏ ਰੱਬਾ ਉਹ ਮੇਰੀ ਔਲਾਦ ਦੀ ਇੰਨੀ ਘਟੀਆ ਸੋਚ ਮੈਂ ਤਾਂ ਸੋਚ ਵੀ ਨਹੀਂ ਸਕਦੀ ਨਹੀਂ ਉਹ ਤਾਂ ਜਿਹੇ ਜਿਹੇ ਹੈਗਾ ਸੀ ਉਹ ਤੂੰ ਵੀ ਉਹਦੇ ਨਾਲ ਹੀ ਰਲ ਗਈ ਮੰਮੀ ਮੈਨੂੰ ਨਾ ਤੁਸੀਂ ਮਾਫ਼ ਕਰ ਦਿਓ ਮੈਨੂੰ ਤਾਂ ਨਾ ਵੀਰੇ ਨੂੰ ਸਮਝਾਉਣਾ ਚਾਹੀਦਾ ਸੀ ਪਰ ਮੈਂ ਆਪਦੇ ਲਾਲਚ ਦੇ ਵਿੱਚ ਇੰਨੀ ਅੰਨੀ ਹੋ ਗਈ ਸੀ ਵੀ ਮੈਂ ਕੀ ਤੂੰ ਉਹ ਤੁਸੀਂ ਤਾਂ ਦੋਹਾਂ ਭੈਣ ਭਰਾਵਾਂ ਨੇ ਨਾ ਮੇਰਾ ਘਰ ਹੀ ਖਰਾਬ ਕਰਕੇ ਧਰਤਾ ਤੁਹਾਡੇ ਨਾਲ ਤਾਂ ਨਾ ਛੇਲੀ ਚੰਗੀ ਆ ਜਿਹੜੀ ਬਗਾਨੇ ਘਰੋਂ ਆ ਕੇ ਨਾ ਘਰ ਜੋੜਨ ਦੀਆਂ ਗੱਲਾਂ ਕਰਦੀ ਆ ਨਾ ਕਿ ਤੋੜਨ ਦੀਆਂ ਉਹ ਅਸਲ ਧੀ ਤਾਂ ਉਹੀ ਹੈ ਹੁਣ ਦੱਸ ਮੈਂ ਛੇਲੀ ਨੂੰ ਕਿਹੜੇ ਮੂੰਹ ਨਾਲ ਕਹੂੰਗੀ ਵੀ ਜਿਹੜੇ ਤੂੰ ਕਾਂਟੇ ਪਾ ਕੇ ਇੱਥੇ ਹਵਾ ਕਰਨ ਆਈ ਸੀ ਉਹ ਛੇਲੀ ਦੇ ਹੀ ਨੇ ਮੰਮੀ ਮੈਨੂੰ ਇੱਕ ਵਾਰੀ ਗਲਤੀ ਸੁਧਾਰਨ ਦਾ ਮੌਕਾ ਤਾਂ ਦਿਓ ਮੈਂ ਭਾਬੀ ਦੀ ਅਮਾਨਤ ਨਾ ਭਾਬੀ ਨੂੰ ਵਾਪਸ ਕਰਨਾ ਚਾਹੁੰਦੀ ਹਾਂ ਕਿਉਂਕਿ ਉਸ 'ਤੇ ਮੇਰਾ ਕੋਈ ਹੱਕ ਨਹੀਂ ਮੰਮੀ ਬਸ ਇੱਕ ਵਾਰੀ ਤੁਸੀਂ ਤੇ ਭਾਬੀ ਨਾ ਮੇਰੇ ਘਰ ਆ ਜਾਓ ਤੇਰੇ ਘਰ ਕਿਵੇਂ ਆ ਜਾਈਏ ਨਾਲੇ ਮੈਂ ਛੇਲੀ ਨੂੰ ਕੀ ਕਹਿ ਕੇ ਲੈ ਕੇ ਆਉਂਗੀ ਉਹਦੇ ਨਾਲੋਂ ਤਾਂ ਤੂੰ ਹੀ ਇੱਥੇ ਆ ਜਾ ਮੰਮੀ ਮੇਰੀ ਸੱਸ ਘਰ ਨਹੀਂ ਹੈਗੀ ਮੈਂ ਨਹੀਂ ਆ ਸਕਦੀ ਹੈਗੀ ਬੇਸ਼ੱਕ ਨਾ ਤੁਸੀਂ ਭਾਬੀ ਨੂੰ ਮੇਰੀ ਸਾਰੀ ਸੱਚਾਈ ਦੱਸ ਦਿਓ ਪਰ ਤੁਸੀਂ ਆ ਜਾਓ ਜਿਵੇਂ ਮਰਜ਼ੀ ਭਾਬੀ ਨੂੰ ਨਾਲ ਲੈ ਕੇ ਆਓ ਚੱਲ ਠੀਕ ਆ ਪੁੱਤ ਨਾਲੇ ਮੈਂ ਨਹੀਂ ਆ ਸਕਦੀ ਕਿਉਂਕਿ ਨਾ ਰਾਜ ਘਰੇ ਹੀ ਹੁੰਦਾ ਮੈਂ ਛੇਲੀ ਨੂੰ ਇਕੱਲੀ ਨੂੰ ਭੇਜ ਦੂੰਗੀ ਠੀਕ ਆ ਮੰਮੀ ਜਿਵੇਂ ਵੀ ਤੁਸੀਂ ਠੀਕ ਸਮਝੋ ਪਰ ਮੰਮੀ ਤੁਹਾਡੇ ਤੋਂ ਹੱਥ ਜੋੜ ਕੇ ਮੈਂ ਮਾਫ਼ੀ ਮੰਗਦੀ ਹਾਂ ਪੁੱਤਰ ਜੀ ਇਹੋ ਜਿਹੇ ਨਾ ਕੰਮ ਹੀ ਨਾ ਕਰੋ ਜਿਹਦੇ ਨਾਲ ਤੁਹਾਨੂੰ ਬਾਅਦ 'ਚ ਨਾ ਮਾਫ਼ੀਆਂ ਮੰਗਣੀਆਂ ਪੈਣ ਹੋਰ ਭਾਬੀ ਮੰਮੀ ਠੀਕ ਸੀਗੇ ਹਾਂਜੀ ਦੀਦੀ ਮੰਮੀ ਠੀਕ ਨੇ ਦੀਦੀ ਤੁਸੀਂ ਨਾ ਮੇਰੇ ਤੋਂ ਨਜ਼ਰਾਂ ਨਾ ਚੁਰਾਓ ਉਹ ਮੈਨੂੰ ਤਾਂ ਬਲਕਿ ਇਸ ਗੱਲ ਦੀ ਖੁਸ਼ੀ ਆ ਵੀ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਤਾਂ ਹੋਇਆ ਭਾਬੀ ਮੈਨੂੰ ਨਾ ਮਾਫ਼ ਕਰ ਦੇ ਕਾਂਟਿਆਂ ਨੂੰ ਦੇਖ ਕੇ ਨਾ ਮੇਰੇ ਮਨ 'ਚ ਲਾਲਚ ਜਾਗ ਗਿਆ ਸੀ ਵੀ ਵੀਰੇ ਨੇ ਤਾਂ ਇਹ ਵੇਚਣੇ ਹੀ ਆ ਇਹ ਮੈਂ ਹੀ ਰੱਖ ਲੈਂਦੀ ਹਾਂ ਪਰ ਹੁਣ ਭਾਬੀ ਮੈਨੂੰ ਆਪਣੀ ਗਲਤੀ ਦਾ ਨਾ ਅਹਿਸਾਸ ਹੋ ਗਿਆ ਹੁਣ ਮੈਂ ਇਹ ਚਾਹੁੰਦੀ ਹਾਂ ਕਿ ਆਪਣੇ 'ਚ ਨਾ ਕੋਈ ਫਿੱਕ ਨਾ ਪਵੇ ਤਾਂਹੀਓ ਤਾਂ ਭਾਬੀ ਮੈਂ ਮੰਮੀ ਨੂੰ ਸਾਰਾ ਕੁਛ ਸੱਚ ਸੱਚ ਦੱਸ ਕੇ ਉਹਨਾਂ ਤੋਂ ਵੀ ਮਾਫ਼ੀ ਮੰਗੀ ਆ ਅਤੇ ਹੁਣ ਤੁਹਾਡੇ ਤੋਂ ਵੀ ਮਾਫ਼ੀ ਮੰਗਦੀ ਹਾਂ ਦੀਦੀ ਤੁਹਾਨੂੰ ਕੁਛ ਵੀ ਕਹਿਣ ਦੇ ਜਾਂ ਕੋਈ ਸਫਾਈ ਦੇਣ ਦੀ ਲੋੜ ਨਹੀਂ ਮੈਂ ਤਾਂ ਨਾ ਤੁਹਾਡਾ ਸ਼ੁਕਰੀਆ ਕਰਦੀ ਹਾਂ ਵੀ ਤੁਸੀਂ ਨਾ ਮੇਰੇ ਕਾਂਟਿਆਂ ਨੂੰ ਬਚਾ ਲਿਆ ਜਿਵੇਂ ਇਹਨਾਂ ਨੇ ਮੇਰੀਆਂ ਚੂੜੀਆਂ ਨੂੰ ਵੇਚ ਕੇ ਪੈਸੇ ਖਰਾਬ ਕੀਤੇ ਆ ਨਾ ਜੇ ਕਿਤੇ ਇਹਨਾਂ ਦੇ ਹੱਥ ਕਾਂਟੇ ਵੀ ਲੱਗ ਜਾਂਦੇ ਨਾ ਤਾਂ ਇਹਨਾਂ ਨੇ ਉਹਨਾਂ ਨਾਲ ਵੀ ਐਂ ਕਰਨਾ ਸੀ ਰੁੱਖ ਭਾਬੀ ਮੈਂ ਤੇਰੇ ਕਾਂਟੇ ਲੈ ਕੇ ਆਈ ਆ ਲੈ ਭਾਬੀ ਤੇਰੀ ਅਮਾਨਤ ਦੀਦੀ ਤੁਹਾਡਾ ਨਾ ਬਹੁਤ ਬਹੁਤ ਧੰਨਵਾਦ
इन्हां कांटियां नूं सांभ के रखण लई। नाले तुहानूं पता मम्मी ने भी एक फैसला लिया भी ना तां राज नूं कोई पैसा देना ते ना ही कोई गहना गट्टा, हुण ओह घर रहणगे ते मैं नौकरी करूंगी। भाभी मम्मी ने ना ये फैसला बहुत सही लिया ते मैं भी थोड़े ये फैसले नाल सहमत हाँ। भाभी थोनू किसी भी तरह की मेरी हैल्प की जरूरत हुई ना मैं थोड़े नाल हाँ ते मैं थोड़ी पूरी हैल्प करूँगी, आखिर मैं थोड़ी वड्डी भैन जो हुई। हाँ जी दीदी जरूर। दीदी हुण मैं चलनी हाँ, मम्मी घर इकल्ले ने मैनू उड़ीकदे होणगे। ठीक है भाभी। ठीक है दीदी। भाभी ने ना साबित करता कि उस घर की नूह नहीं धी आ, कि मैं सारे परिवार को एक धागे च परो के रखना ना, ये मेरी भाभी नूं चंगी तरह आउंदा। मम्मी आ गई पुत्त तू? हाँ जी मम्मी आ सी कांटे, मैनू दीदी ने कांटे देते। शुक्र है रब दा, मेरी धी नूं थोड़ी जी अकल तां आई, ना तो उन्होंने मैं हूँ बुला ना ही वो कोई मैं रिश्ता रखना। मम्मी आ क्यों जी गल करी जाने हो, थोनू तो आपकी धी ते माण होना चाहिए भी उन्हें टाइम रेंदे ना सही फैसला ले लिया, फिर वो दसो कादा गिला शिकवा। मम्मी आपां तां सारिआं ने आपस च वरतना ना कि एक दूजे तो दूर होके दिलां च फर्क पाउणे आ। पुत तेरिया यही गल्लां ना सब दा दिल जित लैंदे ने, मैनू तां तेरे ते माण आ भी तू मेरी नूह आ, जो कुछ ना मेरी धी नहीं कर सकी वो तू कर रही है। मम्मी मैं थोड़ी नूह नहीं मैं थोड़ी धी हो ही हाँ। हाँ पुत हाँ, तू ना हुण इन्हां नूं सांभ के रख दे, जे राज नूं पता लग गया ना भी शुभनीत ने तैनूं दे दियां उन्हें तां एक मिनट लाउणा गैब करन नूं। हाँ जी मम्मी इन्हां नूं मैं सांभ के रख दी हाँ, वैसे मैनूं ये तां दसो राज है कित्थे? पुत वो तां अंदर सुत्ता पिया, उहनूं कहिड़ा किसे कम कर दा फिकर। कोई ना मम्मी नाले हुण मैं भी ना नौकरी दा एक दो दिन तक पता करके ना नौकरी करनी शुरू कर दी हाँ। दस पुत तेनू ना राज करके हुण नौकरी करनी पैनी आ, मैनू तां ऐ सी मेरा निकम्मा पुत सुधर जो, पर कित्थे? मम्मी जी तुसी मेरे हुंदे ना फिकर ना करो, आपां दोवें जणियां रल के ना इन्हां नूं भी सुधारांगे। चलो ठीक आ मम्मी मैं भी हुण कांटियां नूं सांभियां। ओए तेरे तो कुछ नहीं होना, हुण तां तू आपदी घरवाली तो नौकरी कराउण लग गया, नौकरी रह गया ना विलड़ दा विलड़, हुण तां तू आपदी घरवाली तो नौकरी कराउण लग गया, नौकरी रह गया ना विलड़ दा विलड़, रह गया ना विलड़ दा विलड़। शैली किथे चली है? मैं ना इत्थे कमरे दे विच कोई होर हैगा, तू ही है ना, तैनूं ही पुछ रहा मैं। मैनूं लगदा इन्हां नूं कोई गलत फहमी होई आ। मैं कुछ पुछया तैनू किधर जा रही है जी? मैं तां ओ लोड़ नहीं तैनू किते जाण दी, ना कोई नौकरी नौकरी करन दी। अच्छा नौकरी दी गलत फहमी आ जी, मैं ना थानू दसना ही सी भी मैनू नौकरी मिल गई। की कहा नौकरी मिल गई इन्नी छेती? हां जी इत्थे ना अपने शहर च मेरे वीर जी दी किसे ऑफिस च जान पछाण सी, उन्होंने उत्थे मेरी गल कीती ते उन्होंने मैनू नौकरी देती। बात ही है ते वीरे ने आके नौकरी, ओ तैनू मैं एक बारी कहदा कोई नौकरी नौकरी नहीं करनी, ते हुण लोकां च गल्लां कराउणियां ने भी मैं बेलां ते इहदी घरवाली नौकरी करदी है घर दा खर्चा चलाउंदी है। पुत्तर जी कदे तुसी इह गल आपदे ते लाई है भी लोकी की कहिंदे होणगे भी इहनां दा मुंडा कोई कम तां करदा नहीं भी पैसों की बर्बादी वादू लियांदी हुई है। जी मम्मी ने सही कहा, मैनू भी नहीं हुण लोकां दी कोई परवाह, जदों तुसी नहीं करदे हैगे फिर मैं क्यों करां, नाले जिवें थोड़ा दिल करदा ना तुसी भी ओवें करदे हो, हुण जिवें दिल मेरा करूगा ओवें मैं करूं। जी नाले मैं एक गल होर कहना चाहूंगी, गल्लां नाल ना ढिड नहीं भरदे हुंदे, उहदे लई ना कम करना भी जरूरी आ जो तुसी कर नहीं सकदे, इसलिए ना हुण मैं कम करूंगी ते सब दा ढिड भरूंगी। हाँ पुत मैं भी शैली दी इस गल नाल सहमत हाँ। ओ बस करो हुण होर मैनू किन्ना क शर्मिंदा करोगी, मैं मन्नदा
भी मैं बहुत पैसे की बर्बादी करी है तो बहुत काम खराब करे ने बहुत गलतियां कीतियां ने पर हुण नहीं बस तुसी मैनू एक मौका दे के देखो जे मैं हुण कामयाब ना होया ना जिहड़ा भी कुछ तुसी कहोगियां मैं उही करूंगा ना पुत्र जी हुण नहीं असीं तुहानूं कोई मौका दे सकदे बहुत बार थोड़े ते विश्वास कर लिया जिहड़ा तुसी बार बार तोड़िया ते ना ही साडे कोल कोई रुपया जिहड़ा असीं तैनूं दे दईए मम्मी इस वारी ना मैं थोड़े तो कोई रुपया नहीं लेना मैं ना आपके दम ते थोनू काम करके दिखाऊंगा ओ मैं सच कह रहा शैली हुण तू नहीं नौकरी करेंगी हुण मैं नौकरी करूंगा ओ इन्ना कदा मैं पढ़िया लिखा हैगा नौकरी कर सकदा नाले जेड़े मैं थोड़े गहने ते पैसे खराब करे ने ना थोड़े मैं गहने जरूर बनवा के दूंगा बोल शैली हुण किवें करिए किवें की मम्मी हुण तां आपां नूं साथ देना ही पैना नाले बंदा खुद जो कम करन नूं तैयार आ चल ठीक है पुत पर एक गल दा ध्यान रखी घर होवे चाहे पैसा होवे ओह मसा मसा बनदा गवा तां पुत्तरा जदों मर्जी लवो पर इहनूं जोड़ के रखना भी ना किसे किसे नूं ही आउंदा हाँ जी मम्मी तुसीं बिलकुल सही कहा शुकर आ रब्बा जे मेरा मुंडा समझिया ये सब कुछ ना मेरी नूह वर्गी धी करके होया ਸਤਿ ਸ਼੍ਰੀ ਅਕਾਲ ਜੀ ਉਮੀਦ ਕਰਦੇ ਹਾਂ ਕਿ ਤੁਹਾਨੂੰ ਨੂੰਹ ਵਰਗੀ ਧੀ ਸੀਰੀਜ਼ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਜਿਨ੍ਹਾਂ ਜਿਨ੍ਹਾਂ ਨੂੰ ਇਹ ਸੀਰੀਜ਼ ਪਸੰਦ ਆਈ ਹੈ ਨਾ ਉਹ ਲਾਈਕ ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਿਓ ਅਤੇ ਇੱਕ ਗੱਲ ਹੋਰ ਜੀ ਜਲਦੀ ਵੀ ਅਸੀਂ ਨਵੀਂ ਸੀਰੀਜ਼ ਲੈ ਕੇ ਉਸ ਸੀਰੀਜ਼ ਵਿੱਚ ਨਾ ਤੁਹਾਨੂੰ ਕੁਝ ਡਿਫਰੈਂਟ ਦੇਖਣ ਨੂੰ ਮਿਲੂਗਾ ਹਾਂਜੀ ਪੱਕਾ ਚਲੋ ਫਿਰ ਮਿਲਦੇ ਹਾਂ ਜਲਦੀ ਨੈਕਸਟ ਸੀਰੀਜ਼ 'ਚ ਸਤਿ ਸ਼੍ਰੀ ਅਕਾਲ ਜੀ